धन धन ओ राम बिन बजै मधुर मधुर तुन अनहत गजै धन धन मिगारुमावली धन धन कृष्ण उड़ै कांबली धन धन तू माता देवकी जेह गृह रमैया कवलापति धन धन बन खंड बिंद्रा बना जय खिल श्री नारायणा बेन बजावै अंगू धन चरै नामे का स्वामी आनंद करै बेन बजावै गोधन चरै नामे का स्वामी आनंद करै तेरे कवन कवन गुण कह कह गावा तू साहिब गुनी निधाना तुमरी महिमा वर्णन साको तू ठाकुर ऊच भगवाना सब कट राम भूलै रामा बोलै राम बिना को बोलै रे एकल माटी कुंजर चीटी भाजन है बहु नाना रे अस्थावर जंगम कीट पतंगम काट काट राम समाना रे एकल चिंता राखी अनंता और तज हो सब आसा रे प्रणवै नामा पै निकामा को ठाकुर को दासा रे प्रणवै नामा पै निकामा को ठाकुर को दासा रे हुवै सिफत सम नूरे अरसो गुरसो तुद डिठे सचे पातशाह मल जन्म तुद डिठे सचे पातशाह मल जन्म
कटिया। सतनाम श्री वाहेगुरु साहिब जीओ, बसंत बाणी नाम देव जी की। सहज अवल धूड़ मणि गाड़ी चालती, पीछे तिनका लै कर हाँकती। जैसे पनकत थ्रोटट हाँकती, सार तोवन चाली लाडुली। सहज अवल धूड़ मणि गाड़ी चालती। वाहेगुरु जी का खालसा, वाहेगुरु जी की फतेह। कृपा निधान गरीब नवाज, गुरु ग्रंथ साहिब जी की पावन पवित्र हजूरी विच आप संगत ने बैठ के गुरबाणी दे कीर्तन अमृत वेले की जो दात है वह प्राप्त की है। गुरमुख जन माई भाई सतगुरां दी गुरबाणी ये अमृत बाणी है। जिस तरह साढ़े तन वास्ते भोजन की लोड़ है, साढ़े त्रै मन देहोरी चले पानी अन्न, पानी ते अन्न दे आसरे ये मनुखा शरीर चलता। ऐसे तरह साड़ी आत्मा की खुराक है वो है परमात्मा का भजन सिमरन, गुरबाणी पढ़नी ते गुरबाणी सरवन करनी। वडभागी गुरमुख जन गुरबाणी पढ़ के सरवन करके मनुखा जन्म का वड्डा भारी जो लाभ है वह प्राप्त कर रहे हैं। सतगुरु जी गुरबाणी अंदर अमृत वेले रोज सानू उपदेश दे के निहाल कर दे। भगत नामदेव जी की रसना तो ये जो शब्द है सानू प्राप्त हो रहा है। नामदेव जिया के तीन शब्द ने राग बसंत दे विच, दो शब्द आपां पहला सरवण किते। अज ये जो तीजा शब्द है गुरबाणी का ये नामदेव जी इत्थे बख्शिश करदे पै। पहला आपां शब्द सरवण किया साहिब संकट वै सेवक भजै, ये पहला शब्द सीगा। दूजे शब्द में इन्होंने बचन आख्या, कहन लगे लोभ लहर अत नीजर बाजा काया डूबे के सुआ। ये दो शब्द जेड़े ने वो नामदेव जी दे आपां सरवण किते। अज बसंत राग का तीजा शब्द है। गुरु ग्रंथ साहिब की सारी बाणी दे विच नामदेव भगत के काढ़ शब्द जेड़े ने वो लिखे हुए। 18 रागां विच बाणी नामदेव भगत दी गुरु ग्रंथ साहिब दे विच महाराज ने सुभायमान कीती है। उन्हां काढ़ शब्दां दे विचों एक शब्द अज आपां जिहड़ा बसंत राग दा बाकी रह गया है वह सरवण करन जा रहे हाँ। आओ मन दे ध्यान नूं टकाईए, भावना दे नाल अमृत बचन सरवण करिए, मिल के आखिए सतनाम श्री वाहेगुरु साहिब जी। सतनाम श्री वाहेगुरु साहिब जीओ, सहज अवल धूड़ मणि गाड़ी चालती। भगत नामदेव जी कुछ समा द्वारका दे विच रहे, बचन भी लिखिया द्वारका नगरी काहे के मगोल। भगत जी ने अमृत वेले उठ पैना,
ਜਿੰਨੇ ਕੁ ਕੱਪੜੇ ਧੋਣ ਵਾਸਤੇ ਆਏ ਹੋਣੇ ਆਪ ਧੋਬੀ ਦਾ ਕੰਮ ਕਰਦੇ ਕੱਪੜੇ ਧੋਣ ਵਾਸਤੇ ਜਾਂਦੇ ਉਨੇ ਕੁ ਕੱਪੜੇ ਪੋਟਲੀ ਦੇ ਵਿੱਚ ਬੰਨ੍ਹ ਕੇ ਅਤੇ ਆਪ ਨੇ ਜੋ ਨਦੀ ਹੈ ਉਹਦੇ ਕਿਨਾਰੇ 'ਤੇ ਚਲੇ ਜਾਣਾ ਕੁਝ ਵਸਤਰ ਧੋ ਲੈਣੇ ਆਪ ਇਸ਼ਨਾਨ ਕਰ ਲੈਣਾ ਗੋਮਤੀ ਨਾਮ ਦੀ ਉਹ ਨਦੀ ਹੈ ਉੱਥੇ ਜਾ ਕੇ ਇਸ਼ਨਾਨ ਕਰਨਾ ਫਿਰ ਸਮਾਧੀ ਵਿੱਚ ਬੈਠ ਜਾਣਾ ਸਿਮਰਨ ਕਰਨ ਲੱਗ ਪੈਣਾ ਇਹ ਭਗਤ ਜੀ ਦਾ ਰੋਜ਼ ਦਾ ਰੂਟੀਨ ਬਣਿਆ ਹੋਇਆ ਬਾਅਦ ਵਿੱਚ ਭਗਤ ਜੀਆਂ ਦੀ ਘਰਵਾਲੀ ਜਿਹਦਾ ਨਾਮ ਲਾਡਲੀ ਹੈ ਗੁਰਬਾਣੀ ਦੇ ਵਿੱਚ ਉਹਨਾਂ ਦਾ ਨਾਮ ਲਿਖਿਆ ਨਾਮਦੇਵ ਨੇ ਲਾਡਲੀ ਨਾਮ ਦੀ ਜਿਹੜੀ ਘਰਵਾਲੀ ਹੈ ਜਿਹੜੇ ਬਾਕੀ ਦੇ ਕੱਪੜੇ ਹੋਣੇ ਲੋਕਾਂ ਦੇ ਵੱਲੋਂ ਇਕੱਠੇ ਕੀਤੇ ਹੋਏ ਉਹਨੂੰ ਫਿਰ ਗੱਡੇ 'ਤੇ ਰੱਖ ਕੇ ਅਤੇ ਉਸਨੇ ਗੱਡਾ ਜੋ ਕੇ ਬੈਲ ਜੋ ਕੇ ਅਤੇ ਫਿਰ ਉਹਨੇ ਵੀ ਨਦੀ ਉੱਪਰ ਪਹੁੰਚ ਜਾਣਾ ਅਤੇ ਦੋਨਾਂ ਜਾਣਿਆਂ ਨੇ ਪਤੀ ਸਤੀ ਨੇ ਮਿਲ ਕੇ ਫਿਰ ਵਸਤਰ ਧੋਣ ਦੀ ਸੇਵਾ ਕਰਨੀ ਇਹ ਕੰਮ ਕਰਨਾ ਇਹ ਕਿਰਤ ਕਰਦੇ ਸਨ ਭਗਤ ਨਾਮਦੇਵ ਜੀ ਜਿਵੇਂ ਕਬੀਰ ਸਾਹਿਬ ਜੀ ਖੱਡੀ ਬੁਣਿਆ ਕਰਦੇ ਕੱਪੜੇ ਬੁਣਿਆ ਕਰਦੇ ਜਿਵੇਂ ਭਗਤ ਰਵਿਦਾਸ ਜੀ ਜੋੜੇ ਗੰਢਿਆ ਕਰਦੇ ਇਸ ਤਰ੍ਹਾਂ ਨਾਮਦੇਵ ਭਗਤ ਜੀ ਕੱਪੜੇ ਧੋਣ ਦਾ ਜਿਹੜਾ ਕੰਮ ਉਹ ਕਰਿਆ ਕਰਦਾ ਇੱਕ ਸ਼ਬਦ ਗੁਰਬਾਣੀ ਵਿੱਚ ਆਪਾਂ ਸਰਵਣ ਕੀਤਾ ਹੈ ਹੱਲੇ ਜਾ ਰਾ ਖੁਸ਼ਖਬਰੀ ਨਿੱਕੀ ਤੇਰੀ ਬਿਗਾਰੀ ਆਲੇ ਤੇਰਾ ਨਾਓ ਉਹ ਬਚਨ ਉਹਨਾਂ ਨੇ ਬਖਸ਼ਿਸ਼ ਕੀਤੇ ਕਹਿਣ ਲੱਗੇ ਇੱਕ ਵਾਰੀ ਨਾ ਭਗਤ ਜੀ ਜਾ ਰਹੇ ਸਨ ਅਤੇ ਕਿਤੇ ਮਨ ਵਿੱਚ ਫੁਰਨਾ ਆ ਗਿਆ ਵੀ ਜੇ ਘੋੜੀ ਹੁੰਦੀ ਨਾ ਅਤੇ ਫਿਰ ਬੜਾ ਆਨੰਦ ਬਣਨਾ ਸੀ ਘੋੜੀ 'ਤੇ ਚੜ੍ਹ ਕੇ ਜਾਂਦੇ ਫੁਰਨਾ ਕੀਤਾ ਅਤੇ ਰੱਬ ਨੇ ਘੋੜੀ ਦਿੱਤੀ ਅਤੇ ਘੋੜੀ ਨੇ ਬੱਚਾ ਦੇ ਦਿੱਤਾ ਚੜ੍ਹਨਾ ਤਾਂ ਆਪ ਘੋੜੀ 'ਤੇ ਹੈ ਕਿੱਥੇ ਘੋੜੀ ਦਾ ਬੱਚਾ ਚੁੱਕ ਕੇ ਤੁਰਨਾ ਪਿਆ ਬੜੇ ਹੈਰਾਨ ਹੋ ਕੇ ਰੱਬ ਨੂੰ ਕਹਿਣ ਲੱਗੇ ਰੱਬਾ ਹੱਲੇ ਯਾਰਾ ਖੁਸ਼ਖਬਰੀ ਕੰਮ 'ਤੇ ਖੁਸ਼ਖਬਰੀ ਵਾਲਾ ਵੀ ਘੋੜੀ ਨੇ ਬੱਚਾ ਦਿੱਤਾ ਵਾਧਾ ਹੋਇਆ ਪਰ ਨੀਕੀ ਤੇਰੀ ਵਿਗਾਰੀ ਵਿਗਾਰ ਤੇਰੀ ਚੰਗੀ ਹੈ ਘੋੜੀ 'ਤੇ ਤਾਂ ਮੰਗੀ ਵੀ ਮੈਂ ਘੋੜੀ 'ਤੇ ਚੜ੍ਹਾਂ ਅਤੇ ਤੂੰ ਘੋੜੀ ਦਾ ਬੱਚਾ ਮੈਨੂੰ ਚੁਕਾਤਾ ਚੰਗੀ ਵਿਗਾਰ ਮੈਂ ਕਰਦਾ ਰੱਬ ਨੇ ਕਿਹਾ ਕਹਿਣ ਲੱਗੇ ਨਾਮਦੇਵ ਜੇ ਕਵੇਂ ਤਾਂ ਤੈਨੂੰ ਘੋੜਿਆਂ ਦਾ ਤਬੇਲਾ ਬਖਸ਼ੀਏ ਬੇਅੰਤ ਘੋੜੇ ਘੋੜੀਆਂ ਵਧੇ ਹੋਣਗੇ ਸਵਾਰੀ ਕਰਿਆ ਕਰ ਨਾਮਦੇਵ ਜੀ ਕਹਿੰਦੇ ਨਹੀਂ ਮਹਾਰਾਜ ਆ ਇੱਕ ਘੋੜੀ ਦਿੱਤੀ ਹੈ ਅਤੇ ਇਹਦਾ ਬੱਚਾ ਚੁੱਕਣਾ ਪਿਆ ਬਹੁਤੇ ਘੋੜੀਆਂ ਦਿਓਗੇ ਤਾਂ ਉਹਨਾਂ ਦੀ ਲਿੱਦ ਚੁੱਕਣੀ ਪੈਣੀ ਹੈ ਮੈਂ ਨਾਮ ਕਦੋਂ ਜਪਾਂਗਾ ਮੈਂ ਤਾਂ ਲਿੱਦ ਹੀ ਚੁੱਕਦਾ ਰਹਾਂ ਮੈਨੂੰ ਨਹੀਂ ਇਹ ਘੋੜੇ ਘੋੜੀਆਂ ਚਾਹੀਦੇ ਮੈਂ ਤਾਂ ਐਵੇਂ ਸੰਕਲਪ ਕਰ ਬੈਠਾ ਜੇ ਮੈਨੂੰ ਪਤਾ ਹੁੰਦਾ ਵੀ ਆਹ ਸੰਕਲਪ ਘੋੜੀ ਦਾ ਮਨ ਵਿੱਚ ਕਰਾਂਗਾ ਅਤੇ ਮੁੜ ਕੇ ਉਹਦਾ ਭਾਰ ਧੋਣਾ ਪਵੇਗਾ ਅਤੇ ਮੈਂ ਸੰਕਲਪ ਕਰਦਾ ਹੀ ਕਿਉਂ ਫੁਰਨਾ ਹੀ ਨਹੀਂ ਸੀ ਮੈਂ ਕਰਨਾ ਹੁਣ ਨਹੀਂ ਕਰਾਂਗਾ ਇਸ ਤਰ੍ਹਾਂ ਜੀ ਦਾ ਭਗਤ ਜੀ ਦਾ ਸੰਵਾਦ ਜਿਹੜਾ ਉਹ ਰੱਬ ਦੇ ਨਾਲ ਲਿਖਿਆ ਵੀ ਇਸ ਤਰ੍ਹਾਂ ਰੱਬ ਨੂੰ ਪਿਆਰ ਕਰਦੇ ਐਸੇ ਭਗਤ ਨੇ ਰੱਬ ਦੇ ਪਿਆਰੇ ਮਹਾਰਾਜ ਘੋੜੀ ਮੰਗੀ ਹੈ ਅਤੇ ਤੁਸੀਂ ਨਾਲ ਘੋੜੀ ਦਿੱਤੀ ਅਤੇ ਨਾਲ ਉਹਦਾ ਵਛੇਰਾ ਮੈਨੂੰ ਚੁੱਕਣਾ ਪਿਆ ਨਾਮਦੇਵ ਜੀ ਕਹਿੰਦੇ ਮੈਂ ਘੋੜੀ ਦੇ ਉੱਪਰ ਬੈਠਣਾ ਸੀ ਘੋੜੀ ਦਾ ਬੱਚਾ ਮੇਰੇ ਉੱਪਰ ਬੈਠਾ ਉਹਦਾ ਭਾਰ ਮੈਂ ਚੁੱਕਿਆ ਹੁਣ ਤੁਸੀਂ ਕਹਿੰਦੇ ਹੋ ਵੀ ਨਾਮਦੇਵ ਤੈਨੂੰ ਘੋੜਿਆਂ ਦਾ ਤਬੇਲਾ ਦਈਏ ਤੁਸੀਂ ਤਾਂ ਦੇ ਦਿਓਗੇ ਆਸ਼ੀਰਵਾਦ ਅਤੇ ਤਬੇਲਾ ਮਿਲ ਜਾਣਾ ਬਾਅਦ ਵਿੱਚ ਮਹਾਰਾਜ ਨਾ ਘੋੜਿਆਂ ਦੀ ਲਿੱਦ ਚੁੱਕਣੀ ਪੈ ਗਈ ਇਸ ਤੋਂ ਚੰਗਾ ਕਿ ਮੈਂ ਐਸੇ ਪਸਾਰੇ ਵੱਲ ਜਾਵਾਂ ਮੈਨੂੰ ਤਾਂ ਆਪਣਾ ਨਾਮ ਹੀ ਦਿਓ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਬਾਕੀ ਤਾਂ ਪਸਾਰਾ ਐਵੇਂ ਦੁਨੀਆਂ ਦਾ ਝੂਠਾ ਹੀ ਹੈ ਮਿਲਣਾ ਵਿੱਚੋਂ ਕੱਖ ਨਹੀਂ ਇਹਦੇ ਮੈਨੂੰ ਤਾਂ ਆਪਣਾ ਨਾਮ ਦਿਓ ਐਸੇ ਨੇ ਭਗਤ ਨਾਮਦੇਵ ਜੀ ਐਸੀ ਉਹਨਾਂ ਦੀ ਬੰਦਗੀ ਹੈ ਅੱਜ ਇਹ ਭਗਤ ਨਾਮਦੇਵ ਜੀ ਚਲੇ ਗਏ ਨੇ ਦੁਆਰਕਾ ਉੱਥੇ ਗੋਮਤੀ ਨਾਮ ਦੀ ਨਦੀ ਹੈ ਕੱਪੜੇ ਧੋਣ ਵਾਸਤੇ ਪਹੁੰਚੇ ਅਤੇ ਇਸ਼ਨਾਨ ਕੀਤਾ ਅਤੇ ਸਮਾਧੀ ਲਾ ਕੇ ਬਹਿ ਗਏ ਸਿਮਰਨ ਵਿੱਚ ਜੁੜ ਗਏ ਇੱਧਰੋਂ ਇਹਨਾਂ ਦੀ ਘਰਵਾਲੀ ਲਾਡਲੀ ਜਿਹਦਾ ਨਾਮ ਹੈ ਉਹ ਗੱਡੇ 'ਤੇ ਰੱਖ ਕੇ ਰਿੜੇ 'ਤੇ ਰੱਖ ਕੇ ਸਮਾਨ ਧੋਣ ਵਾਲੇ ਕੱਪੜੇ ਉਹ ਵੀ ਚੱਲ ਪਈ ਹੈ ਮਹਾਰਾਜ ਬਖਸ਼ਦੇ ਹਨ ਸਹਿਜ ਅਵਲ ਧੂੜ ਮਣੀ ਗਾਡੀ ਚਾਲਤੀ ਨਾਮਦੇਵ ਜੀ ਭਗਤ ਜੀ ਕਹਿਣ ਲੱਗੇ ਵੀ ਅਵਲ ਕਹੀਏ ਪਹਿਲਾਂ ਵੀ ਪਹਿਲਾਂ ਮੈਂ ਆਇਆ ਘਰੋਂ ਚੱਲ ਕੇ ਕੱਪੜੇ ਧੋਣ ਵਾਸਤੇ ਅਤੇ ਕੱਪੜੇ ਧੋਦਿਆਂ ਧੋਦਿਆਂ ਕਹਿਣ ਲੱਗੇ ਵੀ ਉਹ
ਕੱਪੜੇ ਜਿਹੜੇ ਨੇ ਕੁਝ ਧੋਤੇ ਦੇ ਫਿਰ ਸਮਾਧੀ ਲਾ ਲਈ ਅਤੇ ਉਸ ਤੋਂ ਬਾਅਦ ਵਿੱਚ ਕੀ ਹੋਇਆ? ਕਹਿੰਦੇ ਧੂੜ ਮਣੀ ਗਾਡੀ, ਜੋ ਗੱਡਾ ਸੀ ਨਾ ਸਾਡੇ ਘਰ ਵਿੱਚ ਜਿਹੜੇ ਧੂੜ ਵਗੈਰਾ ਲੱਗੀ ਹੋਈ ਮਿੱਟੀ ਦੇ ਨਾਲ, ਉਹਦੇ ਉੱਪਰ ਕੁਝ ਸਮਾਨ ਲੱਦ ਕੇ ਅਤੇ ਕਹਿਣ ਲੱਗੇ ਵੀ ਉਸ ਵੇਲੇ ਸਾਡੀ ਘਰਵਾਲੀ ਜਿਹੜੀ ਹੈ ਨਾ ਉਹ ਚੱਲ ਪਈ, ਵੀ ਚਲੋ ਹੁਣ ਘਰ ਦੇ ਕੰਮ ਕਾਰ ਨਿਬੜ ਗਏ ਨੇ, ਚਲੋ ਜਾ ਕੇ ਮੈਂ ਵੀ ਗੋਮਤੀ ਨਦੀ 'ਤੇ ਜਾ ਕੇ ਆਪਣੇ ਪਤੀ ਦੇ ਨਾਲ ਮਿਲ ਕੇ ਅਤੇ ਕੱਪੜੇ ਧੋਵਾਂ। ਕਹਿਣ ਲੱਗੇ ਵੀ ਇਸ ਤਰ੍ਹਾਂ ਸਾਡੀ ਪਤਨੀ ਵੀ ਮੁੜ ਕੇ ਗੱਡੇ ਦੇ ਉੱਪਰ ਸਮਾਨ ਲੱਦ ਕੇ ਚੱਲ ਪਈ ਹੈ। ਪਿੱਛੇ ਤਿਨਕਾ ਲੈ ਕਰ ਹਾਂਕਤੀ, ਪਿੱਛੇ ਪਿੱਛੇ ਤਿਨਕਾ ਕਹੀਏ ਸੋਟੀ ਲੈ ਕੇ, ਬਲਦ ਨੂੰ ਜੋੜਿਆ ਨਾ ਗੱਡੇ ਦੇ ਉੱਪਰ ਰੇੜੇ 'ਤੇ ਅਤੇ ਨਿੱਕੀ ਜੀ ਸੋਟੀ ਫੜ ਲਈ ਉਹਨਾਂ ਦੀ ਘਰਵਾਲੀ ਨੇ ਅਤੇ ਮਾੜਾ ਮਾੜਾ ਬਲਦ ਨੂੰ ਹੱਕਦਿਆਂ ਹੋਇਆਂ, ਥੋੜ੍ਹਾ ਥੋੜ੍ਹਾ ਸੋਟੀ ਦੇ ਨਾਲ ਉਸਨੂੰ ਛੇੜਦਿਆਂ ਹੋਇਆਂ ਬਲਦ ਨੂੰ ਲੈ ਗਏ ਅਤੇ ਉਹ ਫਿਰ ਤੁਰੀ ਆਉਂਦੀ ਹੈ ਗੋਮਤੀ ਨਦੀ ਦੇ ਕਿਨਾਰੇ ਕੱਪੜੇ ਧੋਣ ਵਾਸਤੇ। ਇਹ ਨਾਮਦੇਵ ਜੀ ਇਸ ਤਰ੍ਹਾਂ ਬਖਸ਼ਿਸ਼ ਕਰਦੇ ਹਨ। ਜੈਸੇ ਪਨਕਤ ਥਰੂਰਟ ਹਾਂਗਤੀ, ਥਰੂਟਿਟ ਹਾਂਗਤੀ। ਨਾਮਦੇਵ ਜੀ ਭਗਤ ਜੀ ਨੂੰ ਪੁੱਛਿਆ ਵੀ ਕਿਵੇਂ ਆਏ ਨੇ ਭਾਈ ਉਹ ਗੱਡਾ ਲੈ। ਉਹਨਾਂ ਨੇ ਇੱਕ ਬੜੀ ਸੋਹਣੀ ਉਦਾਹਰਣ ਦਿੱਤੀ ਹੈ। ਪਨਕਤ ਤੋਂ ਭਾਵ ਹੁੰਦਾ ਗੁਰਮੁਖੋ ਗੋਬਰ, ਜਿਹੜਾ ਗੋਬਰ ਹੁੰਦਾ ਨਾ ਮੱਝਾਂ ਗਾਵਾਂ ਦਾ ਆਪਾਂ ਕਹਿ ਦਿੰਦੇ ਗੋਹਾ, ਗੋਹੇ ਦੀਆਂ ਨਿੱਕੀਆਂ ਨਿੱਕੀਆਂ ਗੋਲੀਆਂ ਨੂੰ ਨਾ ਇੱਕ ਕੀੜਾ ਹੁੰਦਾ ਲੰਬੀਆਂ ਲੰਬੀਆਂ ਲੱਤਾਂ ਵਾਲਾ, ਉਹ ਆਪਣੀਆਂ ਲੱਤਾਂ ਦੇ ਨਾਲ ਗੋਹੇ ਦੀਆਂ ਗੋਲੀਆਂ ਨੂੰ ਖਿੱਚਦਾ ਇੱਕ ਪਾਸੇ ਨੂੰ ਲੈ ਕੇ ਜਾਂਦਾ, ਇੱਕ ਕੀੜਾ ਅੱਗੇ ਲੱਗ ਜਾਂਦਾ ਉਹ ਆਪਣਾ ਮੂੰਹ ਲਾ ਕੇ ਉਸ ਗੋਬਰ ਨੂੰ ਖਿੱਚਦਾ, ਦੂਜਾ ਕੀੜਾ ਮਗਰੋਂ ਧੱਕਾ ਲਾਉਂਦਾ ਉਸ ਗੋਬਰ ਨੂੰ ਅਤੇ ਉਹ ਚੁੱਕ ਕੇ ਲੈ ਕੇ ਜਾਂਦੇ ਆਪਣੇ ਵਾਸਤੇ, ਉਹਨਾਂ ਨੂੰ ਕਿਹਾ ਜਾਂਦਾ ਹੈ। ਸੋ ਗੁਰਮੁਖੋ ਪਨਕਤ ਨਾਮ ਹੈ ਗੋਹੇ ਦੀ ਗੋਲੀ ਦਾ, ਜਾਂ ਕਹਿ ਲਈਏ ਗੋਹਾ ਲੈ ਕੇ ਜਾਂਦੇ। ਅਤੇ ਥਰੂਟਿਟ ਇਹ ਇੱਕ ਕੀੜੇ ਦਾ ਨਾਮ ਹੈ, ਜਿਹੜਾ ਥਰੂ ਕਹੀਏ ਧਰੂ ਕੇ ਅਤੇ ਉਸ ਨੂੰ ਲੈ ਕੇ ਜਾਂਦਾ, ਖਿੱਚ ਕੇ ਲੈ ਕੇ ਜਾਂਦਾ ਹੈ। ਅਤੇ ਪਾਤਸ਼ਾਹ ਫਰਮਾਉਂਦੇ ਹਨ ਸਰ ਧੋਨ ਚਾਲੀ ਲਾਡਲੀ। ਸੋ ਕਹਿਣ ਲੱਗੇ ਜਿਵੇਂ ਗੋਹੇ ਦੀ ਗੋਲੀ ਨੂੰ ਘਸੀਟ ਕੇ ਧਰੂ ਕੇ ਉਹ ਕੀੜਾ ਲੈ ਕੇ ਜਾਂਦਾ ਹੈ ਨਾ, ਬਿਲਕੁਲ ਇਸੇ ਤਰ੍ਹਾਂ ਇਹ ਲਾਡਲੀ ਨਾਮ ਦੀ ਜਿਹੜੀ ਸਾਡੀ ਘਰਵਾਲੀ ਹੈ ਨਾ, ਨਾਮਦੇਵ ਜੀ ਕਹਿਣ ਲੱਗੇ ਉਹ ਵੀ ਕੱਪੜੇ ਧੋਣ ਵਾਸਤੇ ਗੱਡੇ ਦੇ ਉੱਪਰ ਲੱਦ ਕੇ ਅਤੇ ਗੱਡਾ ਐਵੇਂ ਹੀ ਖਿੱਚ ਕੇ ਲਈ ਆਉਂਦੀ ਹੈ ਜਿਵੇਂ ਉਹ ਕੀੜਾ ਗੋਹੇ ਦੀ ਗੋਲੀ ਨੂੰ ਖਿੱਚ ਕੇ ਲੈ ਕੇ ਜਾਂਦਾ ਹੈ। ਬਿਲਕੁਲ ਇਸੇ ਤਰ੍ਹਾਂ ਸਾਡੀ ਇਸਤਰੀ ਜਿਹੜੀ ਪਤਨੀ ਹੈ ਉਹ ਗੱਡੇ ਦੇ ਉੱਪਰ ਸਮਾਨ ਲੱਦ ਕੇ ਗੱਡੇ ਨੂੰ ਖਿੱਚ ਕੇ ਡੰਡੇ ਦੇ ਨਾਲ ਹੱਕਦਿਆਂ ਹੋਇਆਂ ਬਲਦ ਨੂੰ ਤੋਰਦਿਆਂ ਹੋਇਆਂ ਅਤੇ ਚਾਲੀ ਲਾਡਲੀ ਲਾਡਲੀ ਕਹੀਏ ਜੋ ਸਾਡੀ ਇਸਤਰੀ ਆ ਉਹ ਚੱਲੀ ਆਉਂਦੀ ਹੈ। ਰੋਜ਼ ਦਾ ਹੀ ਨਿਤਨੇਮ ਹੈ ਵੀ ਇਹ ਕੱਪੜੇ ਵਗੈਰਾ ਧੋਣੇ ਅਤੇ ਕਾਰਜ ਕਰਨਾ, ਇਸ ਤਰ੍ਹਾਂ ਕਹਿੰਦੇ ਉਹ ਕੰਮ ਕਰਦੀ ਹੈ। ਉਸ ਵੇਲੇ ਨਾਮਦੇਵ ਜੀਆਂ ਦੀ ਪਤਨੀ ਨੇ ਕੀ ਵੇਖਿਆ ਵੀ ਬਾਕੀ ਤਾਂ ਸਾਰੇ ਧੋਬੀ ਲੱਗੇ ਹੋਏ ਕੱਪੜੇ ਧੋਣ ਵਾਸਤੇ, ਧੋ ਧੋ ਕੇ ਅਤੇ ਕੱਪੜੇ ਉਹਨਾਂ ਨੇ ਰੱਖ ਦਿੱਤੇ, ਕੁਝ ਸੁਕਾਉਂਦੇ ਵੀ ਪਏ। ਨਾਮਦੇਵ ਜੀਆਂ ਨੇ ਕੱਪੜਾ ਹੀ ਕੋਈ ਨਹੀਂ ਧੋਤਾ, ਇਸ਼ਨਾਨ ਕਰਕੇ ਅਤੇ ਸਮਾਧੀ ਵਿੱਚ ਬੈਠੇ ਹੋਏ। ਧੋਬੀ ਧੋਵੈ, ਜਿਹੜੇ ਬਾਕੀ ਧੋਬੀ ਨੇ ਉਹ ਮਿਲ ਕੇ ਸਾਰੇ ਉਸ ਵੇਲੇ ਕੱਪੜੇ ਧੋਤੇ ਪਏ। ਨਾਮਦੇਵ ਜੀ ਨੇ ਕੱਪੜਾ ਕੋਈ ਨਹੀਂ ਧੋਤਾ, ਘਰਵਾਲੀ ਨੇ ਪੁੱਛਿਆ ਬਾਕੀਆਂ ਨੇ ਧੋ ਲਿਆ ਤੁਸੀਂ ਨਹੀਂ ਧੋਤੇ? ਕਹਿਣ ਲੱਗੇ ਬਿਰਹ ਬਰਾਤਾ, ਮੇਰਾ ਮਨ ਤਾਂ ਪ੍ਰੇਮ ਦੇ ਵਿੱਚ ਹੀ ਰੰਗਿਆ ਗਿਆ, ਮੈਂ ਤਾਂ ਇੱਥੇ ਆਇਆ ਇਸ਼ਨਾਨ ਕੀਤਾ ਅਤੇ ਇਹੋ ਜਿਹੀ ਸਮਾਧੀ ਲੱਗੀ ਹੈ ਵੀ ਚੇਤਾ ਹੀ ਭੁੱਲ ਗਿਆ ਸੰਸਾਰ ਦਾ, ਮੇਰਾ ਮਨ ਬਿਰਹ ਕਹੀਏ ਪ੍ਰੇਮ ਦੇ ਵਿੱਚ, ਬਿਰਾਤਾ ਕਹੀਏ ਰੰਗਿਆ ਗਿਆ, ਤਦਾਕਾਰ ਹੋਇਆ ਹੈ, ਪ੍ਰੇਮ ਦੇ ਵਿੱਚ ਭਿੱਜਿਆ ਮੇਰਾ ਮਨ, ਇਸ ਤਰ੍ਹਾਂ ਬੇਨਤੀ ਕਰਦੇ ਹਨ। ਹਰ ਚਰਨ ਮੇਰਾ ਮਨ ਰਾਤਾ। ਨਾਮਦੇਵ ਜੀ ਕਹਿਣ ਲੱਗੇ ਆਪਣੀ ਘਰਵਾਲੀ ਨੂੰ, ਕਹਿੰਦੇ ਬਾਕੀ ਸੰਸਾਰੀ ਲੋਕ ਤੇ ਧੰਦੇ ਵਿੱਚ ਲੱਗੇ ਤੇ ਮੈਨੂੰ ਇਹ ਬਚਨ ਸਮਝ ਆ ਗਿਆ ਵੀ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਰੱਬ ਦੇ ਨਾਮ ਤੋਂ ਬਿਨਾਂ ਪਸਾਰਾ ਸਾਰਾ ਝੂਠਾ ਹੀ ਹੈ, ਇਸ ਕਰਕੇ ਮੇਰਾ ਮਨ ਤੇ ਪਰਮਾਤਮਾ ਦੇ ਵਿੱਚ ਹੀ ਰੰਗਿਆ ਗਿਆ, ਲੀਨ ਹੀ ਹੋ ਗਿਆ, ਇਹੋ ਜਿਹਾ ਰੰਗ ਚੜ ਗਿਆ ਵੀ ਹੁਣ ਨਾਮ ਨੂੰ ਜਪਣਾ ਛੱਡ ਹੀ ਨਹੀਂ ਸਕਦੇ। ਹਾਂ, ਨਾਮ ਦੇ ਵਿੱਚ ਹੀ ਧਿਆਨ ਜੁੜਿਆ ਹੋਇਆ ਹੈ। ਕਹਿੰਦੇ ਐਸਾ ਪ੍ਰੇਮ, ਐਸਾ ਮਨ ਦਾ ਪ੍ਰੇਮ ਬਣਿਆ ਹੈ ਕਿ ਹੁਣ ਮੇਰਾ ਮਨ ਪਰਮੇਸ਼ਰ ਦੇ ਨਾਮ ਦੇ ਵਿੱਚ ਰੰਗਿਆ ਗਿਆ ਹੈ, ਐਸੀ ਉਸ ਅਕਾਲ ਪੁਰਖ ਨੇ ਮੇਰੇ 'ਤੇ ਕਿਰਪਾ ਕੀਤੀ ਹੈ। ਇਸ ਤਰ੍ਹਾਂ ਕਹਿਣ ਲੱਗੇ ਵੀ ਆਪਣੇ
ਪਰਿਵਾਰ ਨੂੰ ਸਮਝਾਉਂਦੇ ਪੈ ਜਿਵੇਂ ਬਚਨ ਹੁੰਦਾ ਨਾਮਾ ਕਹਿ ਤਿਲੋਚਨਾ ਮੁਕਤੇ ਰਾਮ ਸੰਭਾਲ ਹਾਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ ਵੀ ਸਾਡਾ ਚਿੱਤ ਤੇ ਰੱਬ ਦੇ ਨਾਲ ਹੀ ਜੁੜ ਗਿਆ ਹੁਣ ਤੇ ਅਸੀਂ ਉਹਦੀ ਬੰਦਗੀ ਵਿੱਚ ਬੈਠੇ ਹੋਏ ਹਾਂ ਇਸੇ ਸ਼ਬਦ ਨੂੰ ਦੁਬਾਰ ਤੋਂ ਫਿਰ ਦੂਜਾ ਅਰਥ ਜਿਹੜਾ ਅੰਤਰੀਵ ਹੈ ਸਾਡੀ ਸਿੱਖਿਆ ਵਾਸਤੇ ਉਹ ਨਾਮਦੇਵ ਜੀ ਬਖਸ਼ਦੇ ਹਨ ਸਹਿਜ ਅਵਲ ਧੂੜ ਮਨੀ ਗਾਡੀ ਚਾਲਤੀ ਭਗਤ ਨਾਮਦੇਵ ਜੀ ਕਹਿਣ ਲੱਗੇ ਸਹਿਜ ਤੋਂ ਭਾਵ ਹੁੰਦਾ ਸੁਤੇ ਸਿੱਧਾ ਆਪਾਂ ਕਹਿੰਦੇ ਸੁਭਾਵਕ ਹੀ ਸਮਝਣ ਵਾਸਤੇ ਵੀ ਆਹ ਕੰਮ ਤੇ ਸੁਭਾਵਕ ਹੀ ਹੋ ਗਿਆ ਨਾਮਦੇਵ ਜੀ ਕਹਿਣ ਲੱਗੇ ਅਵਲ ਆਦਿ ਤੋਂ ਹੀ ਜਨਮ ਤੋਂ ਲੈ ਕੇ ਹੀ ਨਾ ਧੂੜ ਮਣੀ ਇਹ ਪੰਜਾਂ ਤੱਤਾਂ ਦਾ ਇਹ ਦੇਹ ਬਣੀ ਹੋਈ ਹੈ ਧੂੜ ਮਣੀ ਧੂੜ ਕਹੀਏ ਮਿੱਟੀ ਅਤੇ ਮਿੱਟੀ ਤੋਂ ਅੱਗੇ ਚਾਰ ਤਾਂ ਧੂੜ ਲੈ ਲੈਣੇ ਇਹ ਪੰਜਾਂ ਤੱਤਾਂ ਦਾ ਸਰੀਰ ਬਣਿਆ ਅਤੇ ਕਹਿੰਦੇ ਜਨਮ ਤੋਂ ਲੈ ਕੇ ਨਾ ਜਦੋਂ ਅਸੀਂ ਜੰਮ ਪੈਂਦੇ ਹਾਂ ਜਨਮ ਮਿਲ ਜਾਂਦਾ ਜਨਮ ਤੋਂ ਲੈ ਕੇ ਇਹ ਜਿਹੜਾ ਸਾਡਾ ਪੰਜਾਂ ਤੱਤਾਂ ਦਾ ਸਰੀਰ ਬਣਿਆ ਹੈ ਇਹ ਦੇਹ ਰੂਪੀ ਗੱਡੀ ਆਪਣੇ ਆਪ ਹੀ ਚੱਲਦੀ ਪਈ ਹੈ ਤੁਰੀ ਜਾਂਦੀ ਹੈ ਮਹਾਰਾਜ ਕਿਵੇਂ ਤੁਰੀ ਜਾਂਦੀ ਫਰਮਾਉਂਦੇ ਹਨ ਪਿਛੇ ਤਿਨਕਾ ਲੈ ਕਰ ਹਾਕਤੀ ਇਹ ਜਿਹੜਾ ਪਰਮੇਸ਼ਰ ਨੇ ਸਾਡੀ ਪਰਾਰਬਧ ਬਣਾਈ ਹੈ ਨਾ ਪ੍ਰਸ਼ਾਦਾ ਪਾਣੀ ਛਕਣਾ ਕਿ ਗੁਰੂ ਕਿਹਾ ਸਿੱਖਾ ਤੂੰ ਫਲਾਣੀ ਥਾਂ 'ਤੇ ਪ੍ਰਸ਼ਾਦਾ ਛਕੇਗਾ ਅਤੇ ਫਲਾਣੀ ਥਾਂ 'ਤੇ ਪਾਣੀ ਪੀਵੇਂਗਾ ਇਹ ਪਰਮਾਤਮਾ ਨੇ ਜਿਹੜੇ ਛਕਣ ਛਕਾਉਣ ਦੇ ਸਾਡੇ ਦਾਣੇ ਲਿਖੇ ਹੋਏ ਨਾ ਮਹਾਰਾਜ ਦੀਆਂ ਨੇ ਇਹ ਪਰਾਰਬਧ ਹੈ ਸਾਡੀ ਇਹ ਸਾਡੀ ਕਿਸਮਤ ਆਪਾਂ ਕਹੀਏ ਸਾਡੇ ਕਰਮ ਇਹ ਸਾਡੇ ਕਰਮ ਸਾਨੂੰ ਚਲਾਉਂਦੇ ਪਏ ਜਿਵੇਂ ਗੱਡੇ 'ਤੇ ਜੋਇਆ ਹੋਇਆ ਬਲਦ ਜੋੜਿਆ ਹੋਇਆ ਗੱਡੇ ਨੂੰ ਚਲਾਉਂਦਾ ਪਿਆ ਇਹ ਸਾਡੀ ਜਿਹੜੀ ਖਾਣ ਪੀਣ ਦੀ ਦਾਣਿਆਂ ਦੀ ਕਿਸਮਤ ਲਿਖੀ ਨਾ ਰੱਬ ਨੇ ਇਹ ਕਿਸਮਤ ਸਾਨੂੰ ਚਲਾਉਂਦੀ ਪਈ ਹੈ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੇ ਨੱਕ ਨੱਥ ਖਸਮ ਹੱਥ ਇਹ ਸਾਡਾ ਜਿਹੜਾ ਨੱਕ ਹੈ ਨਾ ਇਹਦੇ ਵਿੱਚ ਪਰਮਾਤਮਾ ਦੇ ਹੁਕਮ ਰੂਪੀ ਨੱਥ ਹੈ ਅਤੇ ਖਸਮ ਹੱਥ ਕਿਰਤ ਧੱਕੇ ਦੇ ਜਿੱਥੇ ਜਿੱਥੇ ਸਾਡੀ ਕਿਰਤ ਵਿਰਤ ਲਿਖੀ ਹੈ ਕੰਮ ਕਾਰ ਕਰਨਾ ਭੋਜਨ ਪਾਣੀ ਛਕਣਾ ਉੱਥੋਂ ਦੇ ਸਾਨੂੰ ਧੱਕੇ ਕਹੀਏ ਵੀ ਉੱਧਰ ਨੂੰ ਸਾਨੂੰ ਜਾਣਾ ਪੈਂਦਾ ਜਹਾਂ ਦਾਣੇ ਤਹਾਂ ਖਾਣੇ ਜਿੱਥੇ ਜਾ ਕੇ ਦਾਣਾ ਛਕਣਾ ਜਿੱਥੇ ਜਾ ਕੇ ਹਵਾ ਲੈਣੀ ਹੈ ਜਿੱਥੇ ਜਾ ਕੇ ਪਾਣੀ ਪੀਣਾ ਅਤੇ ਪਾਤਸ਼ਾਹ ਕਹਿਣ ਲੱਗੇ ਉੱਥੇ ਪਹੁੰਚ ਜਾਂਦਾ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਇਹ ਸੱਚਾ ਬਚਨ ਝੂਠੇ ਦੇ ਵਿੱਚ ਕੋਈ ਨਹੀਂ ਹੈ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਪਿੱਛੇ ਤਿਨਕਾ ਲੈ ਕਰ ਹਾਂਕਤੀ ਤਿਨਕਾ ਕਹੀਏ ਜੋ ਸਾਡੀ ਪਰਾਰਬਧ ਹੈ ਨਾ ਇਹ ਦੇਹ ਰੂਪੀ ਗੱਡੀ ਪੰਜਾਂ ਤੱਤਾਂ ਦੀ ਦੇਹ ਇਹ ਦੇਹ ਰੂਪੀ ਗੱਡੀ ਗੱਡਾ ਕਹੀਏ ਤੁਰਿਆ ਜਾਂਦਾ ਹੈ ਇਹਦੇ ਪਿੱਛੇ ਹੱਕਣਾ ਕੀ ਹੈ ਜਿਹੜੀ ਪਰਾਰਬਧ ਹੈ ਸਾਡੀ ਕਿਸਮਤ ਭੋਜਨ ਪ੍ਰਸ਼ਾਦਾ ਕਿੱਥੇ ਜਾ ਕੇ ਛਕਣਾ ਇਹ ਸੋਟੀ ਉਸ ਵੇਲੇ ਇਹ ਸਾਨੂੰ ਚਲਾ ਰਹੀ ਹੈ ਉਹਦੇ ਹੀ ਚਲਾਏ ਹੋਏ ਚੱਲਦੇ ਪਏ ਹਾਂ ਫਿਰ ਬਖਸ਼ਦੇ ਹਨ ਪਿੱਛੇ ਤਿਨਕਾ ਲੈ ਕਰ ਹਾਂਕਤੀ ਗੁਰਮੁਖੋ ਜਿਹੜੀ ਪਰਾਰਬਧ ਹੈ ਨਾ ਇਹਦੇ ਵਿੱਚ ਕੀਤੇ ਹੋਏ ਕਰਮ ਫਲ ਭੁਗਤਾਏ ਬਿਨਾਂ ਜਾਂਦੇ ਨਹੀਂ ਜਿਹੋ ਜਿਹੇ ਕੰਮ ਅਸੀਂ ਕਰਦੇ ਪਏ ਨਾ ਭਾਵੇਂ ਕਰੀਏ ਚੰਗਾ ਅਤੇ ਭਾਵੇਂ ਕਰੀਏ ਮਾੜਾ ਉਹ ਜਿਹੜੇ ਕਰਮ ਨੇ ਉਹ ਫਲ ਦਿੱਤੇ ਬਿਨਾਂ ਨਹੀਂ ਜਾਂਦੇ ਵੱਡੇ ਵੱਡੇ ਦੁਨੀਆਂ 'ਤੇ ਦੇਵਤੇ ਹੋਏ ਦੈਂਤ ਹੋਏ ਰਿਸ਼ੀ ਮੁਨੀ ਅਤੇ ਸਾਧੂ ਸੰਤ ਹੋਏ ਜਿਹੋ ਜਿਹਾ ਕਿਸੇ ਨੇ ਕਰਮ ਕੀਤਾ ਉਹੋ ਜਿਹਾ ਕਰਮਾਂ ਦਾ ਫਲ ਮਿਲਿਆ ਹੈ ਮਹਾਰਾਜ ਨੇ ਤਾਂ ਹੀ ਆਖਿਆ ਨਾਨਕ ਦੁਖੀਆ ਇਹ ਸਾਰੀ ਦੁਨੀਆ ਆਪਣੇ ਕਰਮਾਂ ਦਾ ਫਲ ਭੋਗਦੀ ਜਿਵੇਂ ਦਾ ਕੋਈ ਕਰਮ ਕਰਦਾ ਉਵੇਂ ਦਾ ਉਹ ਫਲ ਪ੍ਰਾਪਤ ਕਰ ਲੈਂਦਾ ਹੈ ਅਜੈ ਨਾਮ ਦਾ ਰਾਜਾ ਉਹਦੀ ਸਾਖੀ ਸਰਵਣ ਕਰਦੇ ਨਾ ਲਿਦ ਖਾਂਦਾ ਪਿਆ ਨਾਲ ਰੋਂਦਾ ਵੀ ਪਿਆ ਹੈ ਕਿਸੇ ਨੇ ਪੁੱਛਿਆ ਵੀ ਅਜੈ ਰਾਜਾ ਰੋਂਦਾ ਕਿਉਂ ਕਹਿੰਦਾ ਰੋਂਦਾ ਤਾਂ ਹਾਂ ਕਿ ਪਹਿਲਾਂ ਮੈਂ ਆਪ ਕਿਸੇ ਨੂੰ ਖੁਦ ਲਿਦ ਦੇ ਬੈਠਾ ਬੁੱਕ ਭਰ ਕੇ ਅੱਜ ਉਹ ਦਾਨ ਮੈਨੂੰ ਖੁਦ ਖਾਣਾ ਪੈ ਰਿਹਾ ਹੈ ਅਜੈ ਸਰੂਪ ਹੈ ਭਿਖਿਆ ਖਾਏ ਐਸੀ ਦਰਗਹਿ ਮਿਲੇ ਸਜਾਏ ਰੂਵੈ ਰਾਮ ਨਿਕਾਲਾ ਭਇਆ ਸੀਤਾ ਲਖਮਣ ਵਿਛੜ ਗਇਆ ਰੂਵੈ ਦੈਸਰ ਲੰਕ ਗਵਾਏ ਜਿਨ ਸੀਤਾ ਆਂਦੀ ਜਿਹੋ ਜਿਹਾ ਉਹਨੇ ਕਰਮ ਕੀਤਾ ਅਤੇ ਫਲ ਵੀ ਤਾਂ ਫਿਰ ਉਸ ਵੇਲੇ ਮਿਲੇਗਾ ਨਾ ਜਦੋਂ ਸੀਤਾ ਨੂੰ ਚੁੱਕਿਆ ਉਹਦੇ ਰਾਵਣ ਨੇ ਥੋੜ੍ਹੀ ਸੋਚਿਆ ਵੀ ਮੇਰੀ ਅੱਗ ਜਿਹੜੀ ਲੰਕਾ ਸੀ ਸਾਰੀ ਸੜ ਜਾਵੇਗੀ ਅਤੇ ਮੈਂ ਮਰ ਜਾਵਾਂਗਾ ਅਤੇ ਮੇਰੇ ਪੁੱਤ ਪੋਤਰੇ ਨਹੀਂ ਰਹਿਣਗੇ ਮੇਰਾ ਸਰਵਨਾਸ਼ ਹੋ ਜਾਏਗਾ ਇਹ ਜਾਣਿਆ ਨਹੀਂ ਪਰ ਕੰਮ ਤਾਂ ਕਰ ਲਿਆ ਬਾਅਦ ਵਿੱਚ ਉਹਦਾ ਨਤੀਜਾ ਇਹ ਨਿਕਲਿਆ ਫਲ ਇਹ ਮਿਲਿਆ ਲੰਕਾ ਵੀ ਜਾਂਦੀ ਰਹੀ ਆਪ ਵੀ ਮਰ ਗਿਆ ਪੁੱਤ ਪੋਤਰੇ ਵੀ ਚਲੇ ਗਏ ਤੇ ਇਹ ਰਾਵਣ ਘਰ ਦੀਆ ਨਾ ਬਾਤੀ ਬਾਣੀ ਦਾ ਬਚਨ ਦੀਵਾ ਬੱਤੀ ਬਾਲਣ ਵਾਲਾ ਕੋਈ ਨਾ ਰਹਿ ਗਿਆ
ਇਹ ਜਿਸ ਤਰ੍ਹਾਂ ਦੇ ਕੋਈ ਕਰਮ ਕਰੋ ਵਹ ਪਾਂਡਵ ਭੈ ਮਜੂਰ ਜਿਨ ਕੇ ਸਵਾਮੀ ਰਹਿਤ ਹਦੂਰ ਕਿਹਨੇ ਕਿਹਾ ਸੀ ਵੀ ਜਾ ਕੇ ਜੂਆ ਖੇਡੋ ਤੁਸੀਂ ਪਰ ਖੇਡਿਆ ਤਾਂ ਮੁੜ ਕੇ ਨੌਕਰ ਬਣ ਕੇ ਰੋਂਦੇ ਪੈ ਪਾਤਸ਼ਾਹ ਕਹਿੰਦੇ ਭਾਈ ਇਹ ਤਾਂ ਕਰਮ ਨੇ ਜਿਵੇਂ ਦੇ ਕਰਮ ਕਰੇਗਾ ਉਵੇਂ ਦਾ ਫਲ ਭੋਗਣਾ ਪੈਂਦਾ ਹੈ ਅਤੇ ਪਾਤਸ਼ਾਹ ਕਹਿਣ ਲੱਗੇ ਭਾਈ ਇਹ ਕਰਮ ਫਲ ਭੁਗਤਾਏ ਬਿਨਾਂ ਜਾਂਦੇ ਨੇ ਜਿੰਨਾ ਚਿਰ ਫਲ ਨਹੀਂ ਨਾ ਭੋਗਦਾ ਉਹਨਾਂ ਚਿਰ ਕਰਮ ਨਸ਼ਟ ਨਹੀਂ ਹੁੰਦਾ ਹੈ ਉਹਦਾ ਕਰਮ ਦਾ ਫਲ ਭੋਗਣਾ ਹੀ ਪੈਂਦਾ ਹੈ ਇਹ ਮਹਾਰਾਜ ਜੀ ਨੇ ਸਾਨੂੰ ਇਤਿਹਾਸ ਵਿੱਚੋਂ ਵੀ ਕਈ ਸਾਖੀਆਂ ਸਰਵਣ ਕਰਵਾਈਆਂ ਜਿਵੇਂ ਕੋਈ ਲਾਂਗਰੀ ਸਿੱਖ ਸੀ ਮਹਾਰਾਜ ਜੀ ਦਾ ਉਹ ਸੰਗਤ ਨੂੰ ਮਾੜਾ ਬੋਲਿਆ ਕਰੇ ਦਸਵੇਂ ਪਾਤਸ਼ਾਹ ਦੇ ਸਮੇਂ ਦਾ ਬਚਨ ਅਤੇ ਕੋਈ ਪ੍ਰੇਮੀ ਨੇਮੀ ਆ ਗਿਆ ਅਤੇ ਉਹਨੂੰ ਵੀ ਮਾੜਾ ਬੋਲਿਆ ਅਤੇ ਉਹ ਸਿੱਖ ਦੇ ਮੂੰਹੋਂ ਬਚਨ ਹੋ ਗਿਆ ਕਹਿਣ ਲੱਗਾ ਵੀ ਤੂੰ ਹੈ ਤਾਂ ਗੁਰੂ ਘਰ ਦਾ ਸੇਵਾਦਾਰ ਲਾਂਗਰੀ ਹੈ ਪਰ ਤੂੰ ਕਾਂ ਕਾਂ ਬੜੀ ਕਰਦਾ ਹਰੇਕ ਗੱਲ 'ਤੇ ਵੱਢ ਖਾਣ ਨੂੰ ਪੈਂਦਾ ਕਾਂ ਕਾਂ ਹੀ ਕਰਦਾ ਰਹਿੰਦਾ ਤੂੰ ਲੱਗਦਾ ਕਾਂ ਹੀ ਬਣੇਗਾ ਹੁਣ ਬਚਨ ਤਾਂ ਸੁਭਾਵਿਕ ਹੈ ਪਰ ਮਹਾਰਾਜ ਕਹਿਣ ਲੱਗੇ ਜਿਨ੍ਹਾਂ ਦੇ ਮੁੱਖ 'ਤੇ ਪਰਮਾਤਮਾ ਦਾ ਨਾਮ ਹੋਵੇ ਉਹਨਾਂ ਦੇ ਬਚਨ ਪੂਰੇ ਹੁੰਦੇ ਉਹ ਸਿੱਖ ਬਾਣੀ ਪੜ੍ਹਦੇ ਅਤੇ ਮੂੰਹੋਂ ਇਹ ਬਚਨ ਨਿਕਲਿਆ ਕਹਿਣ ਲੱਗੇ ਉਹ ਕਾਂ ਬਣਿਆ ਦਸਵੇਂ ਪਾਤਸ਼ਾਹ ਮਹਾਰਾਜ ਮਾਲਵੇ ਦੀ ਧਰਤੀ ਨੂੰ ਆਏ ਅਤੇ ਉਸ ਵੇਲੇ ਭਾਈ ਪਰਮ ਸਿੰਘ ਅਤੇ ਭਾਈ ਧਰਮ ਸਿੰਘ ਮਹਾਰਾਜ ਦੇ ਸੇਵਾਦਾਰ ਪਾਤਸ਼ਾਹ ਨੇ ਆਖਿਆ ਜਾਓ ਭਾਈ ਰੁੱਖ ਦੇ ਉੱਪਰ ਕਾਂ ਦਾ ਆਲ੍ਹਣਾ ਬਣਿਆ ਅਤੇ ਉਹਦੇ ਵਿੱਚ ਕਾਂ ਦੇ ਬੱਚੇ ਜਿਹੜਾ ਬੱਚਾ ਤੁਹਾਡੇ ਵੱਲ ਵੇਖੇ ਨਾ ਉਹਨੂੰ ਲਿਓ ਕੱਢ ਕੇ ਆਲ੍ਹਣੇ ਦੇ ਵਿੱਚੋਂ ਅਤੇ ਮਾਰ ਦਿਓ ਇਸੇ ਤਰ੍ਹਾਂ ਕੀਤਾ ਪਰ ਬੜੇ ਹੈਰਾਨ ਕਹਿੰਦੇ ਪਾਤਸ਼ਾਹ ਵੀ ਕਾਂ ਦੇ ਬੱਚੇ ਨੇ ਆਪਣਾ ਕੀ ਵਿਗਾੜਿਆ ਤੁਸੀਂ ਐਡਾ ਵੱਡਾ ਪਾਪ ਕਰਵਾਇਆ ਮਹਾਰਾਜ ਕਹਿੰਦੇ ਨਹੀਂ ਭਾਈ ਪਾਪ ਨਹੀਂ ਕਰਾਇਆ ਇਹਨੂੰ ਜੂਨ ਵਿੱਚੋਂ ਮੁਕਤ ਕੀਤਾ ਪਾਤਸ਼ਾਹ ਜੂਨ ਕਿਵੇਂ ਮਿਲੀ ਹੈ ਫਿਰ ਮਹਾਰਾਜ ਨੇ ਦੱਸਿਆ ਕਹਿਣ ਲੱਗੇ ਵੀ ਇਹ ਕਿਸੇ ਸਿੱਖ ਨੂੰ ਮਾੜਾ ਬੋਲਿਆ ਉਹਦੇ ਮੂੰਹੋਂ ਨਿਕਲਿਆ ਵੀ ਤੂੰ ਕਾਂ ਵਾਂਗੂ ਕਾਂ ਕਾਂ ਕਰਦਾ ਅਤੇ ਕਾਂ ਬਣਿਆ ਸਿੱਖ ਦਾ ਵਚਨ ਪੂਰਾ ਹੋ ਗਿਆ ਇਹ ਭਾਵੇਂ ਨਿੱਕਾ ਜਾਈਏ ਪਰ ਕਾਂ ਕਾਂ ਤਾਂ ਮਾੜੀ ਮਾੜੀ ਕਰਦਾ ਹੀ ਇਹਨੂੰ ਵਚਨ ਪੂਰਾ ਹੋ ਗਿਆ ਪਰ ਇਹਨੇ ਸਾਡੇ ਲੰਗਰ ਦੀ ਸੇਵਾ ਕੀਤੀ ਹੈ ਇਸ ਕਰਕੇ ਇਹਨੂੰ ਜਨਮ ਵਿੱਚੋਂ ਮੁਕਤ ਕੀਤਾ ਸੀ ਮਹਾਰਾਜ ਕਹਿਣ ਲੱਗੇ ਕੀਤਾ ਹੋਇਆ ਕਰਮ ਫਲ ਦਿੱਤੇ ਬਿਨਾਂ ਜਾਂਦਾ ਨਹੀਂ ਜੇ ਉਵੇਂ ਦੇ ਕਰਮ ਕਰੇਗਾ ਉਵੇਂ ਦਾ ਫਲ ਮਿਲਣਾ ਹੈ ਉਹ ਫਲ ਫਿਰ ਭੋਗਣਾ ਪੈਂਦਾ ਹੈ ਪਰ ਜਦੋਂ ਫਲ ਭੋਗਦਾ ਫਿਰ ਉਸ ਵੇਲੇ ਰੁੱਦਾ ਹੈ ਮੈਨੂੰ ਕਿਹੜੇ ਕਰਮ ਦੀ ਸਜ਼ਾ ਮਿਲੀ ਹੈ ਮੈਂ ਤਾਂ ਇਹੋ ਜਿਹਾ ਕੀਤਾ ਹੀ ਕੁਝ ਨਹੀਂ ਪਰ ਪਾਤਸ਼ਾਹ ਕਹਿਣ ਲੱਗੇ ਨਹੀਂ ਪਰਮਾਤਮਾ ਕਰਮ ਦੀ ਹੀ ਸਜ਼ਾ ਦਿੰਦਾ ਹੈ ਜਿਵੇਂ ਦੇ ਕਰਦਾ ਉਵੇਂ ਦਾ ਫਲ ਮਿਲਦਾ ਹੈ ਪਿਛੇ ਤਿਨਕਾ ਲੈ ਕਰ ਹਾਕਤੀ ਗੁਰਮੁਖੋ ਤਿਨਕਾ ਕੀ ਹੈ ਸੋਟੀ ਕਿਹੜੀ ਹੈ ਬਲਦ ਨੂੰ ਹੱਕਿਆ ਜਾਂਦਾ ਨਾ ਸੋਟੀ ਦੇ ਨਾਲ ਸੋਟੀ ਮਾਰੀਏ ਤੇ ਬਲਦ ਅੱਗੇ ਨੂੰ ਤੁਰਦਾ ਇਸੇ ਤਰ੍ਹਾਂ ਇਹ ਜਿਹੜੀ ਸਾਡੀ ਕਿਸਮਤ ਹੈ ਨਾ ਕਿਸਮਤ ਰੂਪੀ ਸੋਟੀ ਹੈ ਜਿਵੇਂ ਜਿਵੇਂ ਸਾਨੂੰ ਵੱਜਦੀ ਉਵੇਂ ਉਵੇਂ ਅੱਗੇ ਨੂੰ ਤੁਰੇ ਜਾਂਦੇ ਜਿੱਧਰ ਨੂੰ ਕਿਸਮਤ ਖਿੱਚ ਕੇ ਲੈ ਜਾਂਦੀ ਦਾਣਾ ਪਾਣੀ ਲੈ ਜਾਂਦਾ ਪਰਾਰਬਧ ਸਾਡੀ ਪਰਾਰਬਧ ਕਹਿੰਦੇ ਗੁਰਮੁਖੋ ਇਹ ਜਿਹੜਾ ਆਪਾਂ ਭੋਜਨ ਪ੍ਰਸ਼ਾਦਾ ਛਕਦੇ ਜਿੱਥੇ ਅਸੀਂ ਦੁੱਖ ਸੁੱਖ ਮੰਨਣਾ ਹੁੰਦਾ ਲੈਣਾ ਹੁੰਦਾ ਜਿੱਥੇ ਜਾ ਕੇ ਪ੍ਰਸ਼ਾਦਾ ਭੋਜਨ ਛਕਣਾ ਇਹ ਸਾਡੀ ਪਰਾਰਬਧ ਰੂਪੀ ਸੋਟੀ ਜਿਹੜੀ ਹੈ ਇਹ ਸਾਨੂੰ ਹੱਕ ਦੀ ਪਈ ਹੈ ਜਿੱਧਰ ਨੂੰ ਸਾਡੀ ਕਿਸਮਤ ਹੁੰਦੀ ਉੱਧਰ ਨੂੰ ਸਾਨੂੰ ਲੈ ਜਾਂਦੀ ਹੈ ਜੈਸੇ ਪਨਕਤ ਥਰੂ ਟਿੱਟ ਹਾਂਕਤੀ ਉਸ ਵੇਲੇ ਨਾਮਦੇਵ ਜੀ ਕਹਿੰਦੇ ਜਿਵੇਂ ਚੁਮਾਸੇ ਦੇ ਦਿਨ ਹੋਣ ਕਦੇ ਬਰਸਾਤ ਹੋ ਗਈ ਕਦੇ ਧੁੱਪ ਲੱਗ ਗਈ ਕਦੇ ਵੱਟ ਲੱਗ ਗਿਆ ਚੁਮਾਸੇ ਦੇ ਦਿਨ ਬਣੇ ਹੋਣ ਅਤੇ ਕਹਿਣ ਲੱਗੇ ਵੀ ਇਹ ਇੱਕ ਕੀੜਾ ਹੈ ਗੁਰਮੁਖੋ ਛੋਟਾ ਜਿਹਾ ਲੰਮੀਆਂ ਲੰਮੀਆਂ ਲੱਤਾਂ ਵਾਲਾ ਇਹਦਾ ਕੰਮ ਹੁੰਦਾ ਵੀ ਗੋਹੇ ਨੂੰ ਖਿੱਚ ਖਿੱਚ ਕੇ ਲੈ ਕੇ ਜਾਣਾ ਆਪਣੇ ਜਿੱਥੇ ਇਹਦਾ ਰਹਿਣ ਦਾ ਬਸੇਰਾ ਹੁੰਦਾ ਉਸ ਪਾਸੇ ਨੂੰ ਇਹ ਇੱਕ ਉਦਾਹਰਣ ਹੈ ਪਾਤਸ਼ਾਹ ਕਹਿਣ ਲੱਗੇ ਇਸੇ ਤਰ੍ਹਾਂ ਇਹ ਸਾਡੀ ਜਿਹੜੀ ਦੇਹ ਹੈ ਨਾ ਇਹ ਵੀ ਗੁਰਮੁਖੋ ਇੱਕ ਗੱਡਾ ਹੈ ਅਤੇ ਇਸ ਗੱਡੇ ਨੂੰ ਜਿਹੜੀ ਹੈ ਉਹ ਪਰਮੇਸ਼ਰ ਦੀ ਇੱਛਾ ਚਲਾ ਰਹੀ ਹੈ ਰੱਬ ਦੀ ਇੱਛਾ ਹੁੰਦੀ ਹੈ ਨਾ ਵੀ ਇਹਨੂੰ ਇਸ ਪਾਸੇ ਲਾਉਣਾ ਇਹਨੂੰ ਇਸ ਪਾਸੇ ਲਾਉਣਾ ਇਹ ਪਰਮਾਤਮਾ ਦੀ ਇੱਛਾ ਹੀ ਸਾਡੀ ਇਹ ਦੇਹ ਰੂਪੀ ਗੱਡੇ ਨੂੰ ਚਲਾਉਂਦੀ ਹੈ ਸਰ ਧੋਨ ਚਾਲੀ ਲਾਡਲੀ ਜਿਹੜੇ ਗੁਰਮੁਖ ਨੇ ਨਾਮ ਜਪਣ ਵਾਲੇ ਜਿਹਨਾਂ ਸਾਸ ਗੁਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ ਗੁਰਮੁਖ ਕਿਹਨੂੰ ਕਿਹਾ ਹੈ ਕਹਿਣ ਨੂੰ ਤਾਂ ਆਪਾਂ ਸਾਰੇ ਹੀ ਕਹਾਂਗੇ ਵੀ ਮੈਂ ਗੁਰਮੁਖ ਪਰ ਗੁਰਮੁਖ ਉਹ ਹੈ ਜਿਹਨਾਂ ਨੂੰ ਪਰਮੇਸ਼ਰ ਦਾ ਨਾਮ ਨਹੀਂ ਭੁੱਲਦਾ ਜਿਹਨਾਂ ਸਾਸ ਗਿਰਾਸ ਨਾ ਵਿਸਰੈ ਸਾਹ ਲੈਂਦਿਆਂ ਭੋਜਨ ਛਕਦਿਆਂ ਜਿਹਨੂੰ ਰੱਬ ਦਾ ਨਾਮ ਨਹੀਂ ਨਾ ਭੁੱਲਿਆ ਉਹ ਜਿਹੜੇ ਗੁਰਮੁਖ ਨੇ ਉਹਨਾਂ ਗੁਰਮੁਖਾਂ ਦੀ ਲਾਡਲੀ ਕਹੀਏ ਪ੍ਰੇਮਨ ਬੁੱਧੀ ਜਿਹੜੀ ਹੈ ਇਹ ਸਤਸੰਗਤ ਇੱਕ ਨਦੀ ਹੈ ਗੁਰਮੁਖੋ ਅਤੇ ਨਦੀ ਦੇ ਵਿੱਚ ਜੇ ਆਪਾਂ ਇਸ਼ਨਾਨ ਕਰੀਏ ਤਾਂ ਸਾਡੇ ਸਰੀਰ ਦੀ ਮੈਲ ਲੈਂਦੀ ਹੈ ਇਹ ਗੁਰੂ ਦੀ ਸੰਗਤ ਵਿੱਚ ਜਿਹੜਾ ਆਵੇਗਾ ਨਾ ਉਹਦੀ ਮੋਹ ਦੀ ਮੈਲ ਲੈ ਜਾਂਦੀ ਹੈ
इथे आके ईरखा की मैल लेंदी है। ये गुरु की संगत रूपी नदी है, संगत विच ये दाता मिलती। जिवें नदी में जाइए तो कपड़िया की मैल भी ला ली दी, कपड़े भी धो ली दे, नदी में जाके अपना भी इनान कर लीदा, पिंडा भी साफ हो जाता, शरीर भी। ऐसे तरह ये गुरु की संगत में आके मोह की जी मैल उतरती है, संगत विचों बचन सुन मिलता। जदों कोई प्राणी चढ़ाई कर जाता ना, शरीर छड़ जाता साढ़े घर विचों, उस वेले गुरु अर्जन देव पातशाह का हुक्म यह है भी सहस कृति गुरबाणी की उत्थे कथा की जाए, तो जैतसरी की वार गुरबाणी की कथा की जाए। सिखा ने पूछया महाराज भी ये क्यों आप जी कहते पे भी क्यों करना चाहिए। पातशाह कहते भाई दुनिया के लोग रो रो के मरे को याद कर करके दुखी होंदे रहिंदे, ये जिहड़ी साडी गुरबाणी है ना गुरु के सिखो, जिहड़ा ये बाणी पढ़ेगा ना उहदे मन दे विचों मोह खत्म होवेगा ये बाणी सुन के, तो जिहदे मन विचों मोह खत्म हो गया ना फिर वह रोवेगा नहीं, फिर वह दुखी नहीं होवेगा। भाव यह है कि गुरु की बाणी मन दे विचों मोह खत्म करती है, ये मोह रूपी मैल ला दिंदी है। गुरु की बाणी जिहड़ी है ईरखा खत्म करती, बाहर असीं दुनिया नाल ईरखा करदे, ये मेरे बराबर क्यों बैठा है, ये मेरे बराबर क्यों हो गया, इन्हें मेरे बराबर का काम क्यों कर लिया, इन्हें मेरे वर्गे कपड़े क्यों पाले, बाहर तो दुनिया ईरखा करती है, गुरु की संगत वाच आ के ईरखा सारी लै जाती है। क्योंकि इत्थे ना को बैरी नहीं बगाना सगल संग हम को बनियाई, इत्थे सारी संगत साडा परिवार ही है। तो इत्थे आ के फिर वो जिहड़ी गुरमुखो मैल सी ना ईरखा दी वह भी लै जाती है। सर धोवन चाली लाडली, महाराज कहन लगे ये लाडली जिहड़ी साडी प्रेमन बुद्धि है, प्रेम करन वाली साडी अकल, ये गुरु की संगत विच आ के ते इत्थे राग ते द्वेष की जिहड़ी मैल है वह सतगुरु पातशाह महाराज जी धो देंदे, दूर कर देंदे, फिर बख्शिश करते हैं। सर धोवन चाली लाडली, इस तरह कह लीए ये गुरु की संगत में आके पापा की मैल लाई जाती है, पर यह मत पापा कै संग, साड़ी मत में हर वेले पाप रहिंदा ना कुकर्म माड़ी इच्छा, पर जदों गुरु संगत में आईए इत्थे आके फिर पापा की मैल लै जाती है। मूत पलीती कपड़ होए दे साबुन लइए ओ धोए भरिए मत पापा कै संग ओ धोपै नावै कै रंग। ये गुरबाणी का महावाक है कि सतगुरु की संगत में आके गुरु क्यों सिखो पाप की मैल इत्थे लैंदी है, ये महाराज कृपा करते हैं। ਧੋਬੀ ਧੋਵੈ ਬਿਰਹਿ ਬਿਦਾਤ ਬਿਰਾਤਾ। ਅਸਲ ਦੇ ਵਿੱਚ ਜੋ ਗੁਰੂ ਪਾਤਸ਼ਾਹ ਨੇ ਨਾ ਜੋ ਪੂਰਾ ਗੁਰੂ ਹੁੰਦਾ ਨਾ ਗੁਰਮੁਖੋ ਪੂਰਾ ਗੁਰੂ ਹੀ ਧੋਬੀ ਹੈ। ਜਿਵੇਂ ਧੋਬੀ ਦਾ ਕੰਮ ਹੈ ਕੱਪੜਿਆਂ ਦੀ ਮੈਲ ਲਾਉਣੀ, ਇਸੇ ਤਰ੍ਹਾਂ ਸਾਡਾ ਮਨ ਰੂਪੀ ਜਿਹੜਾ ਕੱਪੜਾ ਹੈ ਨਾ ਇਹਦੀ ਮੈਲ ਗੁਰੂ ਪਾਤਸ਼ਾਹ ਹੀ ਲਾ ਸਕਦੇ, ਸਤਿਗੁਰੂ ਬਿਨਾਂ ਕੋਈ ਮੈਲ ਉਤਾਰ ਨਹੀਂ ਸਕਦਾ ਹੈ। ਦੁਨੀਆਂ ਦੇ ਵਿੱਚ ਬੜੇ ਬੜੇ ਰਿਖੀ ਮੁਨੀ ਤਪਸ਼ਵੀ ਹੋਏ, पर उन्होंने ये आख्या भी ऐसा पूरा गुरु कौन है जिहड़ा सानू मुक्त करे। इतिहास दीआं साखियां सरवण कर दे, कहन लगे नौ नाथ सन सतयुग दे विच बैठे अपने गुरु नूं आखदे पए सानू उपदेश दे के मुक्त करो, ते गुरुदेव ने आख्या नहीं मुक्ति ते फिर गुरु नानक साहब पातशाही देणगे। ते उन्हां नौ नाथां ने आख्या जी फिर असीं जम्मदे मरदे रहांगे उन्ना चिर जिन्ना चिर गुरु नानक देव जी नहीं आउंदे, ते गुरुदेव ने आख्या नहीं ਤੁਹਾਨੂੰ ਮੈਂ ਇਹ ਤਾਕਤ ਇੰਨੀ ਦੇ ਸਕਦਾ ਹਾਂ ਵੀ ਤੁਸੀਂ ਕਦੇ ਗੁਪਤ ਹੋ ਜਾਇਆ ਕਰੋਗੇ, ਕਦੇ ਤੁਸੀਂ ਪ੍ਰਗਟ ਹੋ ਜਾਇਆ ਕਰੋਗੇ, ਸਰੀਰ ਤੁਹਾਡਾ ਇਹੀ ਰਿਹਾ ਕਰੇਗਾ, ਕਦੇ ਸਰੀਰ ਪੰਜਾਂ ਤੱਤਾਂ 'ਚ ਮਿਲ ਜਾਇਆ ਕਰੇਗਾ, ਕਦੇ ਪੰਜਾਂ ਤੱਤਾਂ ਤੋਂ ਫਿਰ ਸਰੀਰ ਬਣ ਜਾਇਆ ਕਰੇਗਾ। ਗੁਰੂ ਗੋਬਿੰਦ ਸਿੰਘ ਤੁਹਾਨੂੰ ਇੱਥੇ ਆ ਕੇ ਮਿਲਣਗੇ, ਉਹ ਤੁਹਾਡੇ ਕੋਲੋਂ ਪੋਥੀ ਮੰਗਣਗੇ, ਇਹ ਨਿਸ਼ਾਨੀ ਹੋਵੇਗੀ ਤੁਹਾਡੇ ਨਾਲ ਮਿਲਣ ਦੀ, ਅਤੇ ਫਿਰ ਉਹਨਾਂ ਦੇ ਕੋਲੋਂ ਉਪਦੇਸ਼ ਲੈ ਕੇ ਤੁਹਾਡਾ ਭਲਾ ਹੋਵੇ। ਇਸ ਤਰ੍ਹਾਂ ਉਹ ਨੌ ਨਾਥ ਫਿਰ ਮਹਾਰਾਜ ਜੀਆਂ ਨੂੰ ਉਡੀਕਦੇ ਰਹੇ ਪਾਤਸ਼ਾਹ ਕਦੋਂ ਆਪ ਆਓ। ਜਦੋਂ ਮਹਾਰਾਜ ਸਾਹਿਬ ਜੀ ਗਏ ਫਿਰ ਉਹ ਨਾਥ ਮਿਲੇ ਆ ਕੇ ਉਪਦੇਸ਼ ਲਿਆ, ਅਤੇ ਮੁਕਤੀ ਲਈ ਨੌ ਨਾਥਾਂ ਤੋਂ ਨੌ ਦੇੜ ਦਾ ਨਾਮ ਜਿਹੜਾ ਹੈ ਉਹ ਪ੍ਰਸਿੱਧ ਹੋਇਆ ਜਿਸ ਨੂੰ ਨਦੇੜ ਕਹਿੰਦੇ। ਕਹਿਣ ਤੋਂ ਭਾਵ ਇਹ ਹੈ ਵੀ ਬੜੇ ਬੜੇ ਸਮੇਂ ਤੋਂ ਸਤਯੁਗ ਤੋਂ ਤ੍ਰੇਤੇ ਤੋਂ ਦੁਆਪਰ ਤੋਂ ਉਹ ਲੋਕ ਉਡੀਕਦੇ ਰਹੇ ਵੀ ਕਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਦੁਨੀਆਂ 'ਤੇ ਆਉਣ,
ਤੇ ਸਾਨੂੰ ਉਪਦੇਸ਼ ਦੇਣ ਤੇ ਸਾਡਾ ਭਲਾ ਹੋਵੇ, ਅਸੀਂ ਮੁਕਤ ਹੋ ਜਾਈਏ। ਅਸਲ ਦੇ ਵਿੱਚ ਜਿਹੜੇ ਗੁਰੂ ਪਾਤਸ਼ਾਹ ਨੇ ਨਾ, ਇਹ ਧੋਬੀ ਵਰਗੇ ਨੇ। ਜਿਵੇਂ ਧੋਬੀ ਦਾ ਕੰਮ ਹੈ ਕੱਪੜਿਆਂ ਨੂੰ ਧੋਣਾ, ਮੈਲ ਲਾਉਣੀ, ਸਤਿਗੁਰੂ ਜੀ ਮਨ ਰੂਪੀ ਕੱਪੜੇ ਦੀ ਮੈਲ ਲਾ ਦਿੰਦੇ, ਐਸੀ ਕਿਰਪਾ ਕਰਦੇ। ਧੋਬੀ ਧੋਵੈ, ਗੁਰੂ ਪਾਤਸ਼ਾਹ ਜੀ ਧੋਬੀ ਹਨ, ਧੋਂਦੇ ਪੈ। ਬਿਰਹ ਬਰਾਤਾ, ਬਿਰਹ ਕਹੀਏ ਪ੍ਰੇਮ ਦੇ ਵਿੱਚ, ਰਾਤਾ ਕਹੀਏ ਵਿਸ਼ੇਸ਼ ਕਰਕੇ ਜਿਹੜੇ ਰੰਗੇ ਨੇ ਨਾ ਜਗਿਆਸੂ, ਉਹਨਾਂ ਦੇ ਅੰਤਹਿਕਨ ਰੂਪੀ ਕੱਪੜੇ ਨੂੰ ਸਤਿਗੁਰੂ ਧੋ ਦਿੰਦੇ। ਕਿੰਨਾ ਦੇ ਕੱਪੜੇ ਧੋਵਦੇ? ਜਦੋਂ ਅਸੀਂ ਕੱਪੜਾ ਕਿਸੇ ਨੂੰ ਦਿੰਦੇ ਹਾਂ, ਸਾਨੂੰ ਨਾਲ ਭਾੜਾ ਦੇਣਾ ਪੈਂਦਾ, ਪੈਸਾ ਦੇਣਾ ਪੈਂਦਾ ਵੀ ਆਹ ਪੈਸੇ ਲਓ ਅਤੇ ਸਾਡੇ ਕੱਪੜੇ ਧੋ ਦਿਓ। ਜਾਂ ਅਸੀਂ ਕੱਪੜਾ ਪ੍ਰੈੱਸ ਕਰਾ ਕੇ ਲਿਆਉਂਦੇ ਹਾਂ, ਉਹ ਕੱਪੜਾ ਪ੍ਰੈੱਸ ਕਰ ਦਿੰਦੇ, ਪਰ ਲੈਂਦੇ ਤਾਂ ਮਾਇਆ ਨੂੰ, ਮਾਇਆ ਦੇਈਏ ਤਾਂ ਤਾਂ ਕੰਮ ਹੁੰਦਾ। ਇੱਧਰ ਮਨ ਦਾ ਕੱਪੜਾ ਉਹਦਾ ਧੋਤਾ ਜਾਣਾ ਜਿਹੜਾ ਜਗਿਆਸੂ ਹੋਵੇਗਾ, ਜਿਹੜੀ ਇੱਛਾ ਰੱਖ ਕੇ ਆਵੇਗਾ, ਮਹਾਰਾਜ ਮੈਂ ਆਇਆ ਹੀ ਇਸੇ ਕੰਮ ਕਿ ਮੇਰੇ ਮਨ ਦਾ ਕੱਪੜਾ ਸਾਫ਼ ਕਰ ਦਿਓ। ਜਿਹੜੇ ਇਸ ਤਰ੍ਹਾਂ ਜਗਿਆਸੂ ਬਣ ਕੇ ਆਉਂਦੇ, ਇਹ ਗੁਰੂ ਦੀ ਸਤਸੰਗਤ ਵਿੱਚ, ਇਹ ਸਤਸੰਗਤ ਗੁਰਮੁਖੋ ਘਾਟ ਹੈ। ਜਿਵੇਂ ਨਦੀ ਦੇ ਕਿਨਾਰੇ ਘਾਟ ਹੁੰਦਾ ਨਾ, ਵੱਡੇ ਵੱਡੇ ਪੱਥਰ ਪਏ ਹੋਏ, ਉਹਦੇ ਉੱਪਰ ਧੋਬੀ ਕੱਪੜਾ ਪੜਕਾ ਪੜਕਾ ਕੇ ਮਾਰਦਾ, ਘੁਮਾ ਘੁਮਾ ਕੇ, ਕਦੇ ਮਲਦਾ ਹੈ, ਕਦੇ ਉਹਨੂੰ ਧੋਂਦਾ ਹੈ। ਇਹ ਗੁਰੂ ਦੀ ਸੰਗਤ ਜਿੱਥੇ ਆਪਾਂ ਬੈਠੇ ਹਾਂ, ਇਹ ਹੈ ਉਹ ਘਾਟ ਜਿੱਥੇ ਸਾਡਾ ਮਨ ਰੂਪੀ ਕੱਪੜਾ ਧੋਤਾ ਜਾਣਾ ਹੈ। ਸਤਿਗੁਰੂ ਜੀ ਇੱਥੇ ਨਾਮ ਦਾ ਜਲ ਬਖਸ਼ਿਸ਼ ਕਰ ਦਿੰਦੇ, ਕਿਉਂਕਿ ਕੱਪੜਾ ਧੋਣ ਵਾਸਤੇ ਪਾਣੀ ਜ਼ਰੂਰੀ ਹੈ ਨਾ। ਸੁੱਕੇ ਕੱਪੜੇ ਨੂੰ ਜੋ ਮਰਜ਼ੀ ਤੁਸੀਂ ਸਰਫ ਸਾਬਣ ਪਾਈ ਜਾਓ, ਸੁੱਕਾ ਕੱਪੜਾ ਨਹੀਂ ਜੇ ਕਦੇ ਧੋਤਾ ਜਾਂਦਾ, ਉਹਦੇ ਵਾਸਤੇ ਪਾਣੀ ਜ਼ਰੂਰੀ ਹੈ। ਮਹਾਰਾਜ ਕਿਹੜਾ ਪਾਣੀ ਵਰਤਦੇ? ਸਤਿਗੁਰੂ ਨਾਮ ਦਾ ਜਲ, ਜਿਹੜਾ ਮੁੱਖੋਂ ਸਾਨੂੰ ਕਹਾਉਂਦੇ ਪਏ ਨਾ ਮਹਾਰਾਜ ਜੀ, ਕਿ ਗੁਰੂ ਕਿਆ ਸਿੱਖਾ ਬੋਲ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਜਿਹੜਾ ਵਾਹਿਗੁਰੂ ਜਪਣਾ, ਇਹ ਜਲ ਪਾਉਂਦੇ ਪਏ ਮਹਾਰਾਜ, ਇਹ ਸਾਡੇ ਮਨ ਰੂਪੀ ਕੱਪੜੇ ਨੂੰ ਭਿਉਂਦੇ ਪਏ, ਗਿੱਲਾ ਕਰਦੇ ਪਏ। ਇਹ ਸਤਿਗੁਰੂ ਪਾਤਸ਼ਾਹ ਜੀ ਨਾਮ ਦਾ ਪਾਣੀ ਪਾ ਕੇ, ਫਿਰ ਜਿਹੜਾ ਸਾਡੇ ਅੰਦਰ ਪ੍ਰੇਮ ਪੈਦਾ ਹੋਣਾ ਨਾ ਗੁਰੂ ਦੇ ਪ੍ਰਤੀ, ਇਹ ਪ੍ਰੇਮ ਰੂਪੀ ਮਹਾਰਾਜ ਫਿਰ ਸਾਬਣ ਲਾਉਂਦੇ ਪਏ। ਕੱਪੜਾ ਹੁਣ ਭਿੱਜ ਤੇ ਗਿਆ, ਪਾਣੀ ਦਾ ਪ੍ਰਬੰਧ ਹੋ ਗਿਆ, ਪਰ ਹੁਣ ਗੁਰਮੁਖੋ ਪ੍ਰੇਮ ਵੀ ਤਾਂ ਚਾਹੀਦਾ ਨਾ। ਨਾਮ ਤਾਂ ਜਪਦਾ ਪਿਆ, ਪਰ ਨਾਮ ਜਪਦਿਆਂ ਜੇ ਪ੍ਰੇਮ ਹੀ ਨਹੀਂ ਮਨ ਵਿੱਚ ਪੈਦਾ ਹੋਇਆ, ਹੁਣ ਇਕੱਲੇ ਕੱਪੜੇ ਨੂੰ ਪਾਣੀ ਵਿੱਚ ਜਿੰਨਾ ਮਰਜ਼ੀ ਡੁਬੋਈ ਜਾਓ, ਉਹਦੀ ਕਦੇ ਮੈਲ ਨਹੀਂ ਉਤਰਨੀ ਹੈ। ਪਾਣੀ ਦੇ ਨਾਲ ਸਾਬਣ ਵੀ ਤਾਂ ਚਾਹੀਦਾ। ਨਾਮ ਤਾਂ ਜਪਦਾ ਪਿਆ, ਬੰਦਗੀ ਤਾਂ ਕਰਦਾ ਪਿਆ, ਪਰ ਮਨ ਵਿੱਚ ਪ੍ਰੇਮ ਹੈ ਹੀ ਕੋਈ ਨਹੀਂ, ਵੱਢ ਖਾਣ ਨੂੰ ਪੈਂਦਾ ਸਾਰਿਆਂ ਨੂੰ। ਅਤੇ ਜੇ ਪ੍ਰੇਮ ਹੀ ਨਹੀਂ ਮਨ ਵਿੱਚ ਪੈਦਾ ਹੋਇਆ, ਤਾਂ ਫਿਰ ਸਾਬਣ ਨਹੀਂ ਨਾ ਮਿਲੇਗਾ। ਇਹ ਪ੍ਰੇਮ ਦਾ ਸਾਬਣ ਲਾਉਣਾ ਗੁਰੂ ਕੇ ਸਿੱਖ ਨੇ, ਅਤੇ ਨਾਮ ਜਪਣਾ ਇਹ ਜਲ ਹੈ, ਪ੍ਰੇਮ ਕਰਨਾ ਇਹ ਸਾਬਣ ਹੈ। ਅਤੇ ਪਾਤਸ਼ਾਹ ਕਹਿੰਦੇ ਫਿਰ ਪੂਰਾ ਨਿਸ਼ਚਾ ਕਰਨਾ, ਗੁਰੂ ਦੇ ਉੱਪਰ ਪੂਰਾ ਭਰੋਸਾ ਹੋਣਾ ਵੀ ਜੋ ਗੁਰੂ ਨੇ ਆਖਿਆ ਹੈ ਇਹ ਬਚਨ ਬਿਲਕੁਲ ਸੱਚਾ ਹੈ, ਜੋ ਗੁਰੂ ਕਰ ਸਕਦਾ ਹੈ ਉਹ ਕਰ ਕੋਈ ਨਹੀਂ ਸਕਦਾ। ਇਹ ਜਿਹੜਾ ਗੁਰੂ 'ਤੇ ਨਿਸ਼ਚਾ ਕਰ ਲੈਣਾ ਨਾ, ਭਰੋਸਾ ਕਰ ਲੈਣਾ ਵੀ ਮੇਰਾ ਗੁਰੂ ਸਮਰੱਥ ਹੈ। ਗੁਰਮੁਖੋ ਇਹ ਹੈ ਉਹ ਧੋਬੀ ਘਾਟ ਜਿਹਦੇ ਉੱਪਰ ਧੋਬੀ ਕੱਪੜਾ ਪਟਕਾ ਪਟਕਾ ਕੇ ਮਰਦਾ ਹੈ। ਇਹ ਹੈ ਉਹ ਪਟੜਾ, ਕਿਹੜਾ ਪਟੜਾ? ਜਿਹੜਾ ਗੁਰੂ ਦੇ ਉੱਪਰ ਨਿਸ਼ਚਾ ਕਰਨਾ, ਗੁਰੂ ਉੱਪਰ ਭਰੋਸਾ ਹੀ ਕਰ ਲੈਣਾ ਕਿ ਗੁਰ ਜੈਸਾ ਨਾਹੀ ਕੋ ਦੇਵ। ਇਹ ਹੈ ਉਹ ਕੱਪੜਾ ਧੋਣ ਵਾਲੀ ਜਗ੍ਹਾ। ਜਿਵੇਂ ਬਹਾਦਰ ਬਿਧੀ ਚੰਦ ਨੇ ਸੰਮਣ ਬੁਰਜ ਵਿੱਚੋਂ ਘੋੜੇ ਕੱਢੇ, ਉਹਨੂੰ ਭਰੋਸਾ ਹੈ ਵੀ ਮੇਰਾ ਗੁਰੂ ਮੇਰੀ ਮਦਦ ਕਰੇਗਾ, ਇਹ ਘੋੜੇ ਮੈਂ ਕੱਢ ਕੇ ਲੈ ਹੀ ਜਾਂਦਾ। ਕੱਢ ਕੇ ਤੁਰਿਆ, ਦਿਸ਼ਾਲੇ ਲੈਣ ਵਾਸਤੇ ਗਿਆ, ਭੱਠੇ ਵਿੱਚ ਬੈਠਾ, ਇਹ ਭਰੋਸਾ ਹੈ ਮਨ ਵਿੱਚ ਵੀ ਗੁਰੂ ਮੇਰਾ ਕੁਝ ਨਹੀਂ ਮੈਨੂੰ ਹੋਣ ਦੇਵੇਗਾ। ਇਸ ਤਰ੍ਹਾਂ ਦੇ ਜਿਹੜੇ ਨੇਮੀ ਪ੍ਰੇਮੀ ਗੁਰੂ ਕੇ ਸਿੱਖ ਨੇ, ਗੁਰੂ ਦੇ ਉੱਪਰ ਨਿਸ਼ਚਾ ਕਰਨਾ, ਗੁਰੂ ਪਿਆਰੇ ਇਹੋ ਹੀ ਹੈ ਉਹ ਪਟੜੀ ਜਿਹਦੇ ਉੱਪਰ ਕੱਪੜਾ ਧੋਤਾ ਜਾਂਦਾ ਹੈ। ਫਿਰ ਜਿਹੜੀਆਂ ਗੁਰਮੁਖੋ ਉਗਤੀਆਂ ਅਤੇ ਜੁਗਤੀਆਂ ਕੋਲ ਹੋਣੀਆਂ, ਕਿਉਂਕਿ ਨਾਮ ਵੀ ਤਾਂ ਜੁਗਤੀ ਨਾਲ ਹੀ ਜਪਿਆ ਜਾਂਦਾ ਹੈ ਨਾ। ਜਿੰਨਾ ਚਿਰ ਜੁਗਤੀ ਕੋਈ ਨਹੀਂ, ਜਿੰਨਾ ਚਿਰ ਉਗਤੀ ਕਹੀਏ ਤੁਹਾਡੇ ਕੋਲ ਵਚਨ ਹੀ ਨਹੀਂ ਹੈਗਾ ਗੁਰੂ ਦੇ ਪ੍ਰਤੀ ਕਰਨ ਵਾਸਤੇ, ਉਨਾ ਚਿਰ ਫਿਰ ਇਹ ਕੱਪੜਾ ਸਾਫ਼ ਕੀ ਕਰਨਾ ਹੈ। ਧੋਬੀ ਲੋਕ ਕੱਪੜੇ ਦੇ ਉੱਪਰ ਮੁੱਕੀਆਂ ਮਾਰਦੇ, ਉਹਦੀ ਮੈਲ ਉਤਾਰਨ ਵਾਸਤੇ ਥਾਪੀ ਮਾਰਦੇ ਫੜ ਕੇ ਉਹਦੇ ਉੱਪਰ। ਇਹ ਜਿਹੜੀ ਜੁਗਤੀ ਲੜਾਉਣੀ ਹੈ ਨਾ ਗੁਰੂ ਕੋਲ ਆ ਕੇ, ਜੁਗਤ ਸਿੱਖ ਲੈਣੀ ਵੀ ਮਹਾਰਾਜ ਨਾਮ ਕਿਵੇਂ ਮਿਲੇਗਾ, ਇਹ ਜੁਗਤੀ ਲੜਾਉਣੀ, ਇਹ ਮੁੱਕੀ ਮਾਰਨੀ ਹੈ। ਉਗਤੀ ਕਹੀਏ ਜਿਹੜੇ ਬਚਨ ਕਰਨੇ ਮਹਾਰਾਜ ਦੇ ਨਾਲ, ਮਿੱਠੇ ਮਿੱਠੇ ਬਚਨ ਕਰਕੇ ਸਤਿਗੁਰਾਂ ਨੂੰ ਖੁਸ਼ ਕਰ ਲੈਣਾ, ਇਹ ਵੀ ਕਹਿੰਦੇ ਵੀ ਤੇਰੇ ਕੋਲ ਮੁੱਕੀ ਹੋਣੀ ਚਾਹੀਦੀ। ਇਹ ਮੁੱਕੀਆਂ ਮਾਰਨੀਆਂ ਕੱਪੜੇ ਦੇ ਉੱਪਰ।
ਜਿਵੇਂ ਚੰਬੇ ਦੀ ਮਾਤਾ ਗਈ ਸੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ, ਜਦੋਂ ਪਾਤਸ਼ਾਹ ਮੁਕਤਸਰ ਸਾਹਿਬ ਦੀ ਧਰਤੀ 'ਤੇ ਉਹਨੇ ਜਾ ਕੇ ਮੱਥਾ ਟੇਕਿਆ ਅਤੇ ਬੜੀ ਸੋਹਣੀ ਉਕਤੀ ਉਹਨੇ ਮਹਾਰਾਜ ਦੇ ਕੋਲ ਕੀਤੀ, ਬੜਾ ਸੋਹਣਾ ਛੰਦ ਬਣਾ ਕੇ ਗਾਇਆ। ਕਹਿਣ ਲੱਗੀ, ਮਹਾਰਾਜ ਜੀ ਮੈਂ ਚੰਬੇ ਤੋਂ ਆਈ ਹਾਂ, ਖਾਲੀ ਚੱਲੀ ਹਾਂ, ਮੈਨੂੰ ਕੋਈ ਫਲ ਲੱਗਣਾ ਚਾਹੀਦਾ, ਭਾਵ ਕਿ ਕੋਈ ਪੁੱਤਰ ਧੀ ਹੋਣਾ ਚਾਹੀਦਾ ਹੈ। ਬੜਾ ਸੋਹਣਾ ਛੰਦ ਬਣਾ ਕੇ ਸੁਣਾਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਖੁਸ਼ ਹੋ ਗਏ। ਕਹਿਣ ਲੱਗੇ, ਮਾਤਾ ਫਿਰ ਸੁਣਾ ਕੀ ਆਖਿਆ ਹੈ। ਬੀਬੀ ਨੇ ਫਿਰ, ਜਿਵੇਂ ਬੀਬੀਆਂ ਘੋੜੀਆਂ ਨਹੀਂ ਗਾਉਂਦੀਆਂ, ਸੁਹਾਗ ਗਾਉਂਦੀਆਂ ਵਿਆਹਾਂ ਦੇ ਉੱਪਰ, ਇਸ ਤਰ੍ਹਾਂ ਗਾ ਕੇ ਉਹਨੇ ਫਿਰ ਛੰਦ ਸੁਣਾਇਆ। ਮਹਾਰਾਜ ਹੱਸਣ ਲੱਗ ਪਏ। ਕਹਿਣ ਲੱਗੇ, ਮਾਤਾ ਫਿਰ ਸੁਣਾ। ਤੀਜੀ ਵਾਰੀ ਫਿਰ ਸੁਣਾਇਆ। ਮਹਾਰਾਜ ਨੇ ਖੁਸ਼ ਹੋ ਕੇ ਆਖਿਆ, ਕਹਿਣ ਲੱਗੇ, ਠੀਕ ਹੈ, ਜੋ ਤੇਰੇ ਮਨ ਦੀ ਮੁਰਾਦ ਲੈ ਕੇ ਆਈ ਹੈ ਉਹ ਤੇਰੇ ਮਨ ਦੀ ਮੁਰਾਦ ਪੂਰੀ ਹੋਵੇਗੀ। ਪਾਤਸ਼ਾਹ ਨੇ ਕਿਰਪਾ ਕਰ ਦਿੱਤੀ। ਇਹਨੂੰ ਕਹਿੰਦੇ ਆ ਗੁਰਮੁਖੋ ਉਗਤੀ, ਬਚਨ ਹੀ ਇਹੋ ਜਿਹਾ ਗੁਰੂ ਦੇ ਅੱਗੇ ਕਰਨਾ ਕਿ ਗੁਰੂ ਤੇਰਾ ਬਚਨ ਸੁਣ ਕੇ ਖੁਸ਼ ਹੋ ਜਾਵੇ। ਅਤੇ ਫਿਰ ਪਾਤਸ਼ਾਹ ਕਹਿਣ ਵੀ, ਹਾਂ ਦੱਸ ਭਾਈ ਤੈਨੂੰ ਕੀ ਚਾਹੀਦਾ ਅਤੇ ਉਹ ਮਿਲ ਜਾਣਾ। ਜੁਗਤੀ ਹੁੰਦਾ ਕੋਈ ਤਰੀਕਾ ਹੀ ਇਹੋ ਜਿਹਾ ਲੱਭ ਲੈਣਾ ਕਿ ਮੈਂ ਤਰੀਕਾ, ਜਿਵੇਂ ਦਸਵੇਂ ਪਾਤਸ਼ਾਹ ਮਹਾਰਾਜ ਉੱਚਦਾ ਪੀਰ ਬਣ ਕੇ ਪਲੰਘੇ 'ਤੇ ਬੈਠੇ ਅਤੇ ਚਾਰ ਸਿੱਖਾਂ ਨੇ ਪਲੰਘਾ ਚੁੱਕ ਲਿਆ ਅਤੇ ਤੁਰ ਪਏ। ਇੱਕ ਬੀਬੀ ਦੌੜੀ ਦੌੜੀ ਆਈ, ਉਹਨੇ ਪਲੰਘੇ ਥੱਲੇ ਸਿਰ ਲਾ ਦਿੱਤਾ, ਮੈਂ ਵੀ ਸੇਵਾ ਕਰਾਂ। ਮਹਾਰਾਜ ਨੇ ਸਿੰਘਾਂ ਨੂੰ ਆਖਿਆ, ਕਹਿੰਦੇ ਪਲੰਘਾ ਭਾਰੀ ਹੈ, ਇਹ ਬੀਬੀ ਤੋਂ ਚੁੱਕਿਆ ਨਹੀਂ ਜਾਣਾ, ਇਹਨੂੰ ਕਹੋ ਪਲੰਘੇ ਥੱਲੇ ਨਾ ਆਵੇ, ਇਹਨੂੰ ਪੁੱਛੋ ਵੀ ਇਹਨੂੰ ਕੀ ਚਾਹੀਦਾ। ਜਦੋਂ ਪੁੱਛਿਆ ਸਿੱਖਾਂ ਨੇ, ਉਹ ਕਹਿਣ ਲੱਗੀ, ਮਹਾਰਾਜ ਵੀ ਘਰ ਦੇ ਵਿੱਚ ਆਪ ਸੰਤਾਨ ਬਖਸ਼ੋ, ਮੈਂ ਆਪਣੇ ਜ਼ਿੰਦਗੀ ਦੇ ਵਿੱਚ ਜਿਹੜੀਆਂ ਨੇ ਉਹ ਬਰਾਤਾਂ ਚੜ੍ਹਦੀਆਂ ਵੇਖਾਂ। ਅਤੇ ਮਹਾਰਾਜ ਉਹਦੀ ਸੇਵਾ ਵੇਖ ਕੇ ਅਤੇ ਉਹਦੀ ਜੁਗਤੀ ਵੇਖ ਕੇ ਖੁਸ਼ ਹੋ ਗਿਆ। ਕਹਿਣ ਲੱਗੇ, ਠੀਕ ਹੈ, ਇਹ ਤੇਰੀ ਮੁਰਾਦ ਅਸੀਂ ਪੂਰੀ ਕਰ ਦਿੰਦੇ। ਇਹਨੂੰ ਕਹਿੰਦੇ ਜੁਗਤੀ, ਜੁਗਤੀ ਕਹੀਏ ਤਰੀਕਾ। ਗੁਰੂ ਦੇ ਕੋਲੋਂ ਮੰਗਣ ਦਾ ਤਰੀਕਾ ਵੀ ਤਾਂ ਹੋਣਾ ਚਾਹੀਦਾ ਨਾ, ਮੰਗਣਾ ਕਿਵੇਂ ਹੈ। ਅਤੇ ਤੇਰੇ ਕੋਲੋਂ ਬਚਨ ਬਿੱਠੇ ਹੋਣੇ ਚਾਹੀਦੇ, ਜਿਹਨਾਂ ਬਚਨਾਂ ਨੂੰ ਸੁਣ ਕੇ ਗੁਰੂ ਖੁਸ਼ ਹੋਵੇ। ਇਹਨੂੰ ਕਹਿੰਦੇ ਗੁਰਮੁਖੋ ਉਗਤੀ ਅਤੇ ਜੁਗਤੀ। ਇਹ ਉਗਤੀ ਜੁਗਤੀ ਜਿਵੇਂ ਧੋਬੀ ਕੱਪੜੇ ਦੇ ਉੱਪਰ ਮੁੱਕੀਆਂ ਮਾਰਦਾ ਅਤੇ ਕੱਪੜੇ ਨੂੰ ਧੋਂਦਾ ਹੈ, ਇਹ ਉਗਤੀ ਜੁਗਤੀ ਦੇ ਨਾਲ ਇਹ ਮਨ ਰੂਪੀ ਕੱਪੜਾ ਧੋਤਾ ਜਾਣਾ ਹੈ, ਇਹ ਤਾਂ ਕੱਪੜਾ ਸਾਫ਼ ਹੋਣਾ ਹੈ। ਅਤੇ ਸਤਿਗੁਰੂ ਜਦੋਂ ਕੱਪੜਾ ਧੋ ਦਿੰਦੇ ਫਿਰ ਕੱਪੜੇ ਨੂੰ ਧੋਣ ਤੋਂ ਬਾਅਦ ਵਿੱਚ ਸੁਕਾਉਣਾ ਵੀ ਪੈਂਦਾ ਹੈ, ਅਤੇ ਸੁਕਾਉਣ ਵਾਸਤੇ ਸੂਰਜ ਵੀ ਚਾਹੀਦਾ ਹੈ। ਇਹ ਗਿਆਨ ਰੂਪੀ ਸੂਰਜ ਫਿਰ ਚੜ੍ਹ ਜਾਂਦਾ ਹੈ। ਗਿਆਨ ਅੰਜਨ ਗੁਰਦੀਆ, ਇਹ ਗਿਆਨ ਰੂਪੀ ਸੂਰਜ ਚੜ੍ਹਾ ਦਿੱਤਾ ਮਹਾਰਾਜ ਨੇ। ਅਤੇ ਪਾਤਸ਼ਾਹ ਕਹਿਣ ਲੱਗੇ, ਇਕੱਲਾ ਸੂਰਜ ਚੜ੍ਹਿਆ ਵੀ ਕੁਝ ਨਹੀਂ ਕਰਦਾ, ਜੇ ਬੱਦਲ ਹੀ ਅੱਗੇ ਆ ਗਏ ਤਾਂ ਫਿਰ ਸੂਰਜ ਨੇ ਕੀ ਕਰਨਾ ਹੈ। ਫਿਰ ਉਹਦੀ ਧੁੱਪ ਚਾਹੀਦੀ ਹੈ। ਧੁੱਪ ਕਿਹੜੀ ਹੈ? ਜਿਹੜੀ ਗੁਰਮੁਖੋ ਭਗਤੀ ਕਰਨੀ, ਜਿਹੜਾ ਚੌਂਕੜਾ ਮਾਰ ਕੇ ਬੈਠ ਜਾਣਾ ਅਤੇ ਬੈਠ ਕੇ ਫਿਰ ਆਖੀ ਜਾਣਾ ਵਾਹਿਗੁਰੂ ਵਾਹਿ, ਇਹ ਫਿਰ ਭਗਤੀ ਰੂਪੀ ਧੁੱਪ ਮਹਾਰਾਜ ਦਿੰਦੇ। ਵੇਖੋ, ਕੱਪੜਾ ਧੋਤਾ ਵੀ ਗਿਆ, ਕੱਪੜਾ ਸਾਫ਼ ਵੀ ਹੋ ਗਿਆ, ਕੱਪੜਾ ਸੁੱਕ ਵੀ ਗਿਆ ਹੈ। ਕੱਪੜੇ ਦੀ ਉਦਾਹਰਣ ਦੇ ਨਾਲ ਆਪਣੇ ਮਨ ਨੂੰ ਜੋੜ ਲੈਣਾ। ਇਹ ਮਨ ਰੂਪੀ ਕੱਪੜਾ ਗੁਰੂ ਪਾਤਸ਼ਾਹ ਧੋਂਦੇ, ਇਹਦੇ ਮਨ ਦੇ ਉੱਪਰ ਮੁੱਕੀਆਂ ਮਾਰਦੇ ਉਗਤੀ ਅਤੇ ਜੁਗਤੀ ਦੀਆਂ, ਨਾਮ ਰੂਪੀ ਜਲ ਪਾ ਦਿੰਦੇ ਮਹਾਰਾਜ ਜੀ, ਇਹ ਕਿਰਪਾ ਕਰਦੇ। ਪ੍ਰੇਮ ਰੂਪੀ ਪਾਤਸ਼ਾਹ ਸਾਬਣ ਲਾ ਦਿੰਦੇ। ਗੁਰੂ ਦੇ ਉੱਪਰ ਨਿਸ਼ਚਾ ਕਰ ਲੈਣਾ, ਇਹ ਉਹ ਜਗ੍ਹਾ ਹੈ ਜਿੱਥੇ ਰੱਖ ਕੇ ਕੱਪੜਾ ਧੋਤਾ ਜਾਂਦਾ ਹੈ। ਫਿਰ ਗੁਰੂ ਪਾਤਸ਼ਾਹ ਗਿਆਨ ਦਾ ਸੂਰਜ ਚੜ੍ਹਾ ਦਿੰਦੇ ਅਤੇ ਭਗਤੀ ਦੀ ਧੁੱਪ ਲਾ ਦਿੰਦੇ ਮਹਾਰਾਜ। ਇਸ ਤਰ੍ਹਾਂ ਮਨ ਰੂਪੀ ਕੱਪੜਾ ਧੋ ਕੇ ਪਾਤਸ਼ਾਹ ਸਾਫ਼ ਕਰ ਦਿੰਦੇ ਹਨ। ਹਰ ਚਰਨ ਮੇਰਾ ਮਨ ਰਾਤਾ, ਨਾਮਦੇਵ ਜੀ ਕਹਿੰਦੇ ਮੇਰਾ ਮਨ ਹਰੀ ਹਰ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਰੰਗਿਆ ਗਿਆ, ਰੰਗ ਹੀ ਚੜ੍ਹ ਗਿਆ। ਨਾਮ ਦਾ ਰੰਗ ਅਤੇ ਸਾਧ ਦਾ ਸੰਗ, ਇਹ ਵੱਡਿਆਂ ਭਾਗਾਂ ਵਾਲਿਆਂ ਨੂੰ ਗੁਰਮੁਖੋਂ ਮਿਲਦਾ ਹੈ। ਨਾਮ ਦਾ ਰੰਗ ਐਵੇਂ ਨਹੀਂ ਚੜ੍ਹਦਾ ਹੈ, ਜਿਹੜੇ ਬਾਣੀ ਪੜ੍ਹਦੇ ਸਿਮਰਨ ਕਰਦੇ ਇਹ ਚੜ੍ਹਦਿਆਂ ਚੜ੍ਹਦਿਆਂ। ਲਾਰੀ ਨੇ ਤੁਹਾਡੇ ਕੋਲੋਂ ਕੱਪੜਾ ਲਿਆ, ਉਹਨੇ ਇੱਕ ਵਾਰੀ ਥੋੜ੍ਹਾ ਪਾਣੀ ਵਿੱਚ ਸੁੱਟਿਆ, ਪਹਿਲਾਂ ਪਾਣੀ ਦਾ ਪ੍ਰਬੰਧ ਕੀਤਾ, ਪਤੀਲੇ ਦਾ ਪ੍ਰਬੰਧ ਕੀਤਾ, ਰੰਗ ਦਾ ਪ੍ਰਬੰਧ ਕੀਤਾ, ਫਿਰ ਉਹਨੂੰ ਉਹਨੇ ਸੇਕ ਦਿੱਤਾ, ਸੇਕ ਦੇ ਕੇ ਫਿਰ ਕੱਪੜੇ ਨੂੰ ਪਾ ਪਾ ਕੇ ਵੇਖਿਆ ਵੀ ਹਾਂ ਰੰਗ ਠੀਕ ਚੜ੍ਹਦਾ ਪਿਆ। ਫਿਰ ਉਸਨੂੰ ਸੁਕਾਉਣ ਦਾ ਤਰੀਕਾ, ਫਿਰ ਜਾ ਕੇ ਰੰਗ ਚੜ੍ਹਿਆ। ਲਲਾਰੀ ਨੂੰ ਰੰਗ ਚੜ੍ਹਾਉਣ ਵਾਸਤੇ ਬੜਾ ਟਾਈਮ ਲੱਗਾ, ਬੜੀ ਜੁਗਤੀ ਵਰਤੀ ਤਾਂ ਰੰਗ ਚੜ੍ਹਿਆ ਹੈ। ਗੁਰੂ ਕਿਹਾ ਸਿੱਖਾ ਇਹ ਮਨ ਰੂਪੀ ਕੱਪੜੇ ਨੂੰ ਐਵੇਂ ਨਹੀਂ ਰੰਗ ਚੜ੍ਹ ਜਾਣਾ ਵੀ ਮੈਂ ਆਖਾਂ ਵੀ ਅੱਜੇ ਹੀ ਮੈਂ ਵਾਹਿਗੁਰੂ ਕਿਹਾ ਅਤੇ ਹੁਣੇ ਹੀ ਮੈਂ ਬ੍ਰਹਮ ਗਿਆਨੀ ਬਣਾ, ਨਹੀਂ, ਉਹਦੇ ਵਾਸਤੇ ਸਮਾਂ ਲੱਗੇਗਾ। ਪਾਤਸ਼ਾਹ ਕਹਿਣ ਲੱਗੇ, ਜਿਹੜੇ ਫਿਰ ਇਸ ਤਰ੍ਹਾਂ ਗੁਰੂ ਦੇ ਚਰਨਾਂ ਨਾਲ ਜੁੜ ਜਾਂਦੇ ਉਹਨਾਂ ਦਾ ਮਨ ਫਿਰ ਰੰਗਿਆ ਜਾਂਦਾ।
ਤੇ ਜਿਨ੍ਹਾਂ ਦੇ ਮਨ ਨੂੰ ਰੰਗ ਚੜ ਗਿਆ ਨਾ, ਫਿਰ ਉਹਨਾਂ ਦਾ ਸਰੀਰ ਭਾਵੇਂ ਕੋਈ ਬੰਦ ਬੰਦ ਕਰਕੇ ਕੱਟੀ ਜਾਵੇ, ਭਾਵੇਂ ਕੋਈ ਆਰੇ ਨਾਲ ਚੀਰੀ ਜਾਵੇ, ਭਾਵੇਂ ਕੋਈ ਖੋਪਰੀ ਉਤਾਰ ਕੇ ਬਹਿ ਜਾਵੇ, ਇਹ ਫਿਰ ਰੰਗ ਕਦੇ ਉਤਰਦਾ ਨਹੀਂ। ਰਾਮ ਨਾ ਰਾਮ ਰੰਗ ਕਦੇ ਉਤਰ ਨਾ ਜਾਏ, ਇਹ ਇੱਕ ਵਾਰੀ ਚੜਿਆ ਰੰਗ ਫਿਰ ਕਦੇ ਲਹਿੰਦਾ ਨਹੀਂ ਹੈ। ਭਗਤ ਨਾਮਦੇਵ ਰਾਮ ਰਹਿਆ, ਭਗਤ ਨਾਮਦੇਵ ਜੀ ਕਹਿੰਦੇ ਉਹ ਪਰਮਾਤਮਾ ਸਾਰੇ ਥਾਵਾਂ ਤੇ ਰਵਿਆ ਹੋਇਆ, ਕੋਈ ਇਹੋ ਜਿਹੀ ਜਗ੍ਹਾ ਹੈ ਹੀ ਜਿੱਥੇ ਉਹ ਨਾ ਹੋਵੇ। ਉਹਨਾਂ ਨੇ ਖੁਦ ਆਖਿਆ ਸਭੈ ਘਟ ਰਾਮ ਬੋਲੇ, ਸਾਰੀਆਂ ਘਟ ਹਿਰਦਿਆਂ ਵਿੱਚ ਉਹ ਰੱਬ ਬੈਠਾ, ਸਾਰਿਆਂ ਵਿੱਚ ਹੀ ਉਹ ਬੋਲਦਾ ਪਿਆ। ਇਕਲ ਮਾਟੀ ਕੁੰਜਰ ਚੀਟੀ ਭਾਜਨ ਹੈ ਬਹੁ ਨਾਨਾ ਦੇ, ਭਾਵੇਂ ਉਹ ਕੀੜੀ ਹੋਵੇ ਤੇ ਭਾਵੇਂ ਹਾਥੀ ਹੋਵੇ, ਇਹ ਸਾਰੇ ਇੱਕੇ ਹੀ ਮਿੱਟੀ ਦੇ ਬਣੇ ਹੋਏ ਸਰੀਰ ਪਰਮਾਤਮਾ ਸਭ ਵਿੱਚ ਬੈਠਾ ਹੈ। ਭਗਤ ਨਾਮਦੇਵ ਰੱਬ ਰਹਿਆ, ਨਾਮਦੇਵ ਜੀ ਕਹਿੰਦੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਪਰਮਾਤਮਾ ਸਾਰੇ ਥਾਵਾਂ ਤੇ ਰਵਿਆ ਮਿਲਿਆ ਹੋਇਆ ਹੈ। ਆਪਣੇ ਭਗਤ ਪਰ ਕਰ ਦਇਆ, ਮੈਂ ਪਰਮਾਤਮਾ ਦਾ ਭਗਤ ਹਾਂ, ਮੈਂ ਉਹਦੀ ਅੱਗੇ ਅਰਦਾਸ ਕਰਦਾ ਵੀ ਇਹ ਅਕਾਲ ਪੁਰਖ ਕਿਰਪਾ ਕਰੋ, ਮੈਨੂੰ ਆਪਣਾ ਭਗਤ ਜਾਣ ਕੇ ਮੇਰੇ ਤੇ ਦਇਆ ਕਰੋ, ਦਇਆ ਕਰੋ, ਦਇਆ ਕਰੋ। ਬਾਣੀ ਦਾ ਬਚਨ ਪੜ੍ਹਦੇ ਹਾਂ, ਸਤਿਗੁਰੂ ਪਾਤਸ਼ਾਹ ਕਹਿਣ ਲੱਗ ਦਇਆ ਕਰੋ ਕਿਛ ਮੇਰੇ ਪਾਵੋ, ਡੁੱਬਦੇ ਪੱਥਰ ਤਾਰੇ ਜੀਅਰ ਅਗਨ ਬਰਾਬਰ ਤਪੈ ਭੀਤਰ ਵਗੈ ਖਾਤੀ, ਪ੍ਰਣਵਤ ਨਾਨਕ ਹੁਕਮ ਪਛਾਣੇ ਸੁਖ ਹੋਵੇ। ਸਤਿਗੁਰੂ ਦਇਆ ਕਰੋ ਤੇ ਮੇਰਾ ਜਨਮ ਸਫਲਾ ਹੋ। ਸਮੇਂ ਦੀ ਸਮਾਪਤੀ ਭੁੱਲਾਂ ਦੀ ਮੁਆਫੀ ਜੋ ਸੱਜਣ ਅਸੀਂ ਸੁਣੀਆਂ, ਸਾਹਿਬ ਸਿਉ ਮੇਲੋ। ਭਗਤ ਨਾਮਦੇਵ ਰਾਮ ਰਹਿਆ, ਆਪਣੇ ਭਗਤ ਪਰ ਕਰ ਦਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।